सूठा भन तकदीर ने चूर किया साढ़े तो कीमत लैला मट दी जी। ये तकदीर अल्लाह की कौन मोड़े ये पहाड़ पलट दी जी। मूसा भज कतूर ते चूर होया तकदीर नबिया तो ना हट दी जी। नवाब सी लुकया तूड़ी वाले अंदर तो बुढ़ी वेखण गई तो बुढ़ी ने देख के तो नवाब नूंह भी निकलिया मैं दसदी नहीं। उन्हें कहा तू दसी ना आ ले ला पैसे सारे। वो डिग पिया तो मुड़ के बागू नू शहीद किया। ठीक है जी। फिर प्यो ने मारती छाल दरिया च ते सोटा उदो हथियार कोई नहीं साढ़े किसी को। अच्छा जी। डांग सोटा ही सी। हाँ जी। ते वो जेड़ा डांग सोटा वो भी सिर दियो ते तानू बावा करके ते लंघ जाओ उथों पानी जो पानी च वड़ गया उदो सिख आण पाए। फिर अस्सलाम वालेकुम जी। पंजाबी धरती सोहणे लोग दे नाल मुहम्मद जवेद इकबाल जट हाजरी खिदमत आ। सज्जन बेलियो अज एक ऐसे असी बुजुर्ग दे कोल पहुंचे हाँ जिहड़े 5412 दे विच रहने वाले आ। उन्हां कोलों अज असी पुछांगे 5412 दे विच किन्नी देर दे रह रहे आ और उन्हां दी जिंदगी दा इह सफ़र किस तरह चल रहा, उन्हां ने जवानी और बचपन किहड़ी जगह कढ़ी आ। आओ इन्हां बुजुर्गों दे नाल मिलदे हां। बुजुर्गो अपना की नाम है जी? मेरा नाम अमरदीन। मुहम्मद दीन। तुहाडे वालद साहब दा की नाम है जी? नजरदीन। नजरदीन। वालदा दा नाम दा पता जी? मां जी दा बीबी। बीबी। ते दादा दादी दा? दादा दीना। दीना। ते दादी जी दा नाम? दादी दा नहीं पता। चलो कोई गल नहीं। उम्र भी माशाल्लाह तुहाडी काफी हो गई जी। ते अल्लाह खैर खरीयत रखे। तुसी इस टाइम 5412 च रहिंदे आ। 5412 जिहड़ा पिंड आ जी, तहसील चीचावतनी, ज़िला साहिवाल, जिहदा पुराना नाम मिंट कुमरी सी। पंजाब दा जदों बंटवारा होया उस तो बाद इस पिंड दे विच कुछ लोग आ के बैठे, कुछ चढ़दे पंजाब तो आए, कुछ आलरेडी इत्थे रह रहे सी। उन्हां बुजुर्गां दे विच एक ऐसे बुजुर्ग सानूं मिले आ जिहदे नाल तुहाडी हुण इस टाइम असी मुलाकात भी करा रहे हैं। बुजुर्गो तुसी केड़े पिंड पैदा होए हैं? फतेहपुर। फतेहपुर किथे सी? तहसील जीरा। तहसील जीरा। यानी तुसी चढ़दे पंजाब विच पैदा होए हैं? हाँ जी। अपना ज़िला केड़ा सी जी? ज़िला फिरोजपुर। फिरोजपुर। जिस वक्त पाकिस्तान बनिया तुहाडी उम्र किन्नी सी? उदों मेरी उम्र सी 13 साल। तुसी लड़कपन च सी उस वक्त, जवानी तुहाडे ते आ रही सी, इसे तरह ही है जी। क्या वो जदों गल्लां दा तुहानूं सारा इलम है जी, जदों पाकिस्तान बनिया, पंजाब दे दो टोटे होए, पंजाबी एक दूसरे दे वैरी बने, खून खराबा होया, वो सारियां गल्लां तुहानूं याद आ? अपने पिंड जिहड़े इस टाइम तुसी 5412 च रह रहे हां, इन्हां पिंडां दे लागे लागे आल दुआले जिहड़े पिंड आ किहड़े किहड़े पिंड आ? 4812। ठीक है जी। ते 4712 ते रड़ी 12L। रड़ी जिहनूं 55 कहा जांदा? हां रड़ी। अगो आ गया टेंडर 56 12L। टेंडर 56 12L जिहनूं कुछ एक सरदार दा नाम भी लैंदे आ, उह किहड़ा टेंडर वजदा है? धर्म सिंह दा। धर्म सिंह दा। तुसी उस वक्त दे गवाह जी जदों अजाड़ा पिया, ਤੁਹਾਡੇ ਪਿੰਡ ਦੇ ਨਾਲ ਨਾਲ ਉੱਥੇ ਕਿਹੜੇ ਕਿਹੜੇ ਪਿੰਡ ਸੀ, ਯਾਦ ਆ ਜੀ ਕੋਈ ਨਾਮ? ਹਾਂਜੀ ਹਾਂਜੀ। ਨਾਲ ਸੀਗਾ ਭੈਣੀ ਡੋਗਰਾਂ ਜੀ। ਤੁਹਾਡਾ ਪਿੰਡ ਕਿਹੜਾ ਸੀ ਜੀ? ਫਤਿਹਪੁਰ। ਫਤਿਹਪੁਰ। ਫਤਿਹਪੁਰ ਦੇ ਜਿਹੜਾ ਸਾਨੂੰ ਇੱਕ ਵੱਡਿਓ ਲੱਗ ਜਾਓ, ਕਿਹੜੇ ਕਿਹੜੇ ਪਿੰਡ ਸੀ ਜਰਾ ਤਰਤੀਬ ਨਾਲ ਦੱਸ ਦਿਓ। ਮੀਰੂ ਵਾਲਾ, ਪਰਲੀ ਵਾਲਾ, ਤੋਥੇ ਵਾਲਾ, ਯੱਕੋਪੁਰ, ਆਪਣੀ ਭੈਣੀ ਡੋਗਰਾਂ ਦੀ। ਠੀਕ ਆ ਜੀ। ਇਹ ਜਿਹੜਾ ਆਪਣਾ ਪਿੰਡ ਸੀ, ਇਹ ਜਿਹੜੇ ਤੁਸੀਂ ਮੈਨੂੰ ਹੁਣ ਪਿੰਡ ਗਣਾਏ ਆ, ਇਹ ਨਾਲ ਨਾਲ ਪਿੰਡ ਸੀ? ਇਹ ਪਿੰਡ ਦੇ ਵਿੱਚ ਲੋਕਾਂ ਦੇ ਨਾਲ ਤੁਹਾਡਾ ਆਉਣਾ ਜਾਣਾ ਹੈਗਾ ਸੀ? ਠੀਕ ਆ। ਤੁਹਾਡੇ ਪਿੰਡ ਦੇ ਵਿੱਚ ਉਸ ਟਾਈਮ ਨੰਬਰਦਾਰ ਕੌਣ ਸੀ? ਨੰਬਰਦਾਰ ਰਸ਼ੀਦ। ਉਹ ਕੌਣ ਸੀ? ਜੱਟ। ਜੱਟ ਸੀ। ਉਹ ਕਿਹੜੇ ਪਿੰਡ ਜਾ ਕੇ ਵਸੇ ਫਿਰ? ਉਹ ਇੱਥੇ ਵਸੇ। ਤੁਹਾਡੇ ਇੱਥੇ ਪਿੰਡ 5412 ਵਿੱਚ ਆਏ? ਠੀਕ ਆ। ਅੱਛਾ ਠੀਕ ਆ। ਉਸ ਤੋਂ ਬਾਅਦ ਬਜ਼ੁਰਗੋ ਉੱਥੇ ਕੋਈ ਹੋਰ ਜਿਹੜੇ ਉੱਚੇ ਉੱਚੇ ਬੰਦੇ ਸੀ, ਉਹਨਾਂ ਦੇ ਕੋਈ ਬੰਦਿਆਂ ਦੇ ਨਾਮ ਤੁਹਾਨੂੰ ਯਾਦ ਆ? ਹਾਕਮ, ਕਾਸ਼ਮ ਤੇ ਅਲੀ। ਬਜ਼ੁਰਗੋ ਆਪਣੇ ਪਿੰਡ ਵਿੱਚ ਕੋਈ ਮੁਸਲਮਾਨਾਂ ਤੋਂ ਇਲਾਵਾ ਗੈਰ ਮੁਸਲਿਮ ਵੀ ਰਹਿੰਦੇ ਸੀ? ਦੋ ਘਰ ਸੀ। ਕਿਹੜੇ ਕਿਹੜੇ ਜੀ? ਮਿਸਰੀਆਂ ਦਾ ਘਰ ਸੀ। ਅੱਛਾ ਜੀ। ਤੇ ਇੱਕ ਘਰ ਸੀਗਾ ਜੱਟਾਂ ਦਾ। ਠੀਕ ਆ। ਉਹ ਸਰਦਾਰ ਸੀ? ਸਿੱਖ ਸੀ।
ਤੇ ਜਿਹੜੇ ਮਿਸਤਰੀ ਸੀ ਉਹ ਹਿੰਦੂ ਸੀ? ਕੋਈ ਨਾਮ ਯਾਦ ਆ ਜੀ ਉਹਨਾਂ ਦੇ? ਅੱਛਾ, ਨਾਮ ਤੁਸੀਂ ਭੁੱਲ ਗਏ। ਇਹ ਜਦੋਂ ਜਿਹੜਾ ਤੁਹਾਡਾ ਪਿੰਡ ਸੀ, ਇਹ ਜਦੋਂ ਤੁਸੀਂ ਅਜਾੜਾ ਪਿਆ, ਅਜਾੜੇ ਤੋਂ ਪਹਿਲੇ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਪਿੰਡ 'ਚ? ਬਹੁਤ ਚੰਗਾ ਮਾਹੌਲ ਸੀ, ਬਹੁਤ ਠੀਕ ਠਾਕ, ਬਿਲਕੁਲ ਤਸੱਲੀ ਨਾਲ ਰਹਿੰਦੇ ਹੁੰਦੇ ਸੀ। ਜਦੋਂ ਤੁਸੀਂ ਬਚਪਨ ਆਪਣਾ ਉੱਥੇ ਗੁਜ਼ਾਰਿਆ, ਤੇ ਕਿਆ ਖੇਲ ਕੂਦ ਸੀ ਤੁਹਾਡੀ? ਕੀ ਮੇਲ ਜੋਲ ਲੋਕਾਂ ਨਾਲ ਸੀ? ਮੇਲ ਜੋਲ ਯਾਮਤਾਂ ਕਰਦਾ ਸੀ, ਮੈਂ ਨਾਈ ਸੀ। ਅੱਛਾ, ਤੁਸੀਂ ਰਾਜੇ ਸੀ, ਠੀਕ ਆ। ਤੁਸੀਂ ਸੇਪੀ ਦਾ ਕੰਮ ਕਰਦੇ ਸੀ ਜਾਂ ਮੁੱਲ ਹਮਾਮ ਦਾ? ਸੇਪੀ ਦਾ। ਸੇਪੀ ਦਾ ਸੀ। ਉਸ ਵੇਲੇ ਤੁਹਾਨੂੰ ਸੇਪੀ ਦੇ ਕਿੰਨੇ ਪੈਸੇ ਜਾਂ ਕਿੰਨੇ ਦਾਣੇ ਮਿਲਦੇ ਸੀ? ਦਾਣੇ ਮਿਲ ਜਾਂਦੇ 40-50 ਮਣ ਹੋ ਜਾਂਦੇ। 40-50 ਮਣ ਹੋ ਜਾਂਦਾ ਸੀ। ਕਿਆ ਤੁਹਾਡਾ ਗੁਜ਼ਾਰਾ ਚੰਗਾ ਹੋ ਜਾਂਦਾ ਸੀ? ਠੀਕ ਠਾਕ। ਕਿਆ ਲੋਕ ਤੁਹਾਨੂੰ ਤੰਗ ਕਰਕੇ ਦਿੰਦੇ ਹੁੰਦੇ ਸੀ ਜਾਂ ਪਿਆਰ ਮੁਹੱਬਤਾਂ ਦੇ ਦਿੰਦੇ ਸੀ? ਪੰਜ ਸਿਰ ਵਾਧੂ ਦਿੰਦੇ ਸੀ। ਇਹ ਪੰਜ ਸਿਰ ਜਿਹੜਾ ਵਾਧੂ ਮਿਲਦਾ ਸੀ, ਇਹ ਤੁਹਾਡੇ ਰਵੱਈਏ ਦੀ ਵਜ੍ਹਾ ਨਾਲ ਸੀ ਜਾਂ ਮੁਹੱਬਤ ਪਿਆਰ ਦੀ ਵਜ੍ਹਾ ਨਾਲ ਸੀ ਜਾਂ ਕਿਸ ਤਰ੍ਹਾਂ ਤੁਹਾਨੂੰ ਵੱਧ ਮਿਲਦਾ ਸੀ? ਜਗ੍ਹਾ ਨਾ, ਮੁਹੱਬਤ ਦੀ ਵਜ੍ਹਾ ਨਾਲ। ਠੀਕ ਆ, ਕਿਉਂਕਿ ਤੁਸੀਂ ਵੀ ਉਹਨਾਂ ਦੇ ਖਿਦਮਤਗਾਰ ਸੀ ਲੋਕ, ਇਹ ਤੁਹਾਡੇ ਪਿੰਡ ਵਾਲੇ ਵੀ ਜਾਂ ਜਿਹੜੇ ਉੱਥੋਂ ਦੇ ਬਕਾਇਆ ਲੋਕ ਰਹਿਣੇ ਵਾਲੇ, ਇੱਥੋਂ ਤੁਹਾਡਾ ਜ਼ਾਹਰ ਹੁੰਦਾ ਕਿ ਵੀ ਤੁਹਾਡੇ ਨਾਲ ਲੋਕ ਬੜੇ ਲਗਾਓ ਕਰਦੇ ਸੀ। ਬਾਬਾ ਜੀ, ਤੁਸੀਂ ਕਿਹਾ ਸਕੂਲ ਤੁਹਾਡੇ ਪਿੰਡ 'ਚ ਹੈਗਾ ਸੀ? ਯਾਨੀ ਤੁਸੀਂ ਪੜ੍ਹੇ ਨਹੀਂ? ਠੀਕ ਆ, ਬਚਪਨ ਜਿਹੜਾ ਤੁਸੀਂ ਉੱਥੇ ਗੁਜ਼ਾਰਿਆ, ਉਹ ਕਿਸ ਤਰ੍ਹਾਂ ਦਾ ਗੁਜ਼ਾਰਿਆ? ਕਿਆ ਖੇਲ ਕੂਦ ਤੁਹਾਡੀ ਹੈਗੀ ਸੀ? ਖੇਲ ਕੂਦ ਸੀ, ਉੱਥੇ ਪਿੰਡ 'ਚ ਖੇਡਦੇ ਰਹਿਣਾ। ਅੱਛਾ, ਭੱਜੇ ਫਿਰਨਾ। ਠੀਕ ਆ, ਆ ਕੌਡੀ ਛੋਡੀ ਖੇਲਦੇ ਹੁੰਦੇ ਸੀ? ਕੌਡੀ ਛੋਡੀ ਖੇਲਣੀ ਤੁਸੀਂ ਦੇਖੇ ਲੋਕ ਉੱਥੇ ਖੇਲਦੇ? ਹਾਂ, ਨਿੱਕੇ ਨਿੱਕੇ। ਠੀਕ ਆ, ਉਸ ਤੋਂ ਬਾਅਦ ਕਿਆ ਘੋਲਾਂ ਵੀ ਹੁੰਦੀਆਂ ਸੀ? ਹਾਂ, ਘੋਲਾਂ ਵੀ ਹੁੰਦੀਆਂ ਸੀ। ਠੀਕ ਆ, ਘੋਲਦੇ ਸੀ ਅਸੀਂ। ਕਿਹਨਾਂ ਨਾਲ ਘੁਲਦੇ ਹੁੰਦੇ ਸੀ? ਨਿਆਣਿਆਂ ਨਾਲ, ਇਹ ਨਿਆਣੇ। ਤੁਸੀਂ ਵੀ ਉਦੋਂ ਮਾਸ਼ਾਅੱਲਾ ਨਿਆਣੇ ਸੀ। ਮਤਲਬ ਮੇਰਾ ਕਹਿਣ ਦਾ ਇਹ ਆ ਕਿ ਕਿਆ ਮੁਸਲਮਾਨਾਂ ਦੇ ਜਾਂ ਹਿੰਦੂਆਂ ਸਿੱਖਾਂ ਦੇ ਨਾਲ? ਮੁਸਲਮਾਨਾਂ ਨੇ। ਅੱਛਾ, ਤੁਸੀਂ ਮਾਸ਼ਾਅੱਲਾ ਰਾਜੇ ਸੀ, ਤੇ ਉਸ ਵੇਲੇ ਤੁਸੀਂ ਸ਼ਾਦੀ ਵਿਆਹ ਵੀ ਅਟੈਂਡ ਕਰਦੇ ਸੀ, ਤੇ ਤੁਸੀਂ ਉੱਥੇ ਕੋਈ ਬਰਾਤ ਦੇ ਨਾਲ ਗਏ? ਨਹੀਂ, ਬਰਾਤ ਨਾਲ ਨਹੀਂ ਗਏ, ਤੇ ਉਹਦਾ ਦੇਗਾ ਦੂਗਾ ਨਾਲ ਪਕਾਉਂਦੇ ਰਹੇ ਪਕਾਉਂਦੇ ਰਹੇ ਆ। ਤੇ ਜਿਹੜੀ ਬਰਾਤ, ਮੈਂ ਸੁਣਿਆ ਕਿ ਰਾਤਾਂ ਦੀ ਰਾਤ ਰਹਿੰਦੇ ਹੁੰਦੇ ਸੀ ਲੋਕ, ਕਿੰਨੀਆਂ ਰਾਤਾਂ ਰਹਿੰਦੇ ਹੁੰਦੇ ਸੀ? ਤਿੰਨ ਰਾਤਾਂ ਰਹਿੰਦੇ। ਉਹਨਾਂ ਤੁਸੀਂ ਦੇਗਾਂ ਪਕਾਈਆਂ, ਉਹ ਦੇਗਾਂ ਦੇ ਵਿੱਚ ਬਰਾਤ ਨੂੰ ਕਿਹੜੇ ਕਿਹੜੇ ਖਾਣੇ ਦਿੱਤੇ ਜਾਂਦੇ ਸੀ? ਖਾਣਾ ਦਿੰਦੇ ਹੁੰਦੇ ਸੀ ਮਿੱਠੇ ਚੌਲ ਗੁੜ ਵਾਲੇ। ਠੀਕ ਆ ਜੀ। 20 ਸਿਰ ਚੌਲ ਆਉਣੇ, ਆ ਸਿਰ ਘਿਓ ਦੇਸੀ ਪਾਉਣਾ। ਅੱਛਾ ਜੀ। ਤੇ ਉਹ ਪਰਾਤਾ ਹੀ ਪਾ ਕੇ ਜੰਜ ਅੱਗੇ ਰੱਖ ਦੇਣੇ, ਮੇਲ ਅੱਗੇ ਰੱਖ ਦੇਣੇ, ਉਹ ਖਾ ਜਾਣੇ। ਠੀਕ ਆ ਜੀ। ਸਵੇਰ ਨੂੰ ਗੋਸ਼ਤ ਪਕਾਉਣਾ। ਗੋਸ਼ਤ ਕਿਹੜਾ ਪੱਕਦਾ ਹੁੰਦਾ ਸੀ? ਕੱਟਾ ਬੱਕਰਾ, ਕੱਟਾ ਬੱਕਰਾ। ਠੀਕ ਆ ਜੀ। ਉਹ ਇੱਕ ਬੋਟੀ ਰੱਖਣੀ ਪਿਆਲੀ ਜੇ। ਅੱਛਾ ਜੀ। ਛੋਰੇ ਦੀ ਭਰ ਦੇਣੀ, ਖਾਓ ਬਈ ਮੰਡੇ। ਠੀਕ ਆ। ਉਹ ਵੇਲਾ ਜਿਹੜਾ, ਉਹ ਤਕਰੀਬਨ ਦੇਸੀ ਘੇ ਦਾ ਕੋਈ ਰੇਟ ਦਾ ਪਤਾ ਕੀ ਸੀ ਉਸ ਵਕਤ? 5 ਰੁਪਏ। 5 ਰੁਪਏ ਕਿਲੋ? ਕਿਲੋ। ਤੁਹਾਡੇ ਇਲਾਕੇ ਵਿੱਚ, ਤੁਹਾਡੇ ਇਲਾਕੇ 'ਚ ਮਹਿੰਗਾ ਸੀ ਫਿਰ ਘੇ? ਲੇਕਿਨ ਕੁਛ ਇਲਾਕੇ ਬਜ਼ੁਰਗਾਂ ਨੂੰ ਮੈਂ ਪੁੱਛਿਆ ਤਾਂ ਉਹ ਤਾਂ ਬਹੁਤ ਸਸਤਾ ਦੱਸਦੇ ਆ। 5 ਰੁਪਏ ਤੁਹਾਡੇ? 5 ਰੁਪਏ ਸੀ। ਬਾਬਾ ਜੀ, ਜਿਸ ਵਕਤ ਤੁਸੀਂ ਚੜ੍ਹਦੇ ਪੰਜਾਬ ਵਿੱਚ ਰਹਿੰਦੇ ਸੀ, ਤੁਹਾਡਾ ਆਪਸ ਵਿੱਚ ਲੋਕਾਂ ਨਾਲ ਕਿਸ ਤਰ੍ਹਾਂ ਮੇਲ ਵਰਤਣ ਸੀ? ਮੇਲ ਵਰਤਣ ਸੀ ਠੀਕ ਠਾਕ ਸੀ, ਰਾਜੀ ਬਾਜੀ ਸੀ। ਠੀਕ ਆ ਜੀ। ਕਿਸੇ ਨਾਲ ਲੜਾਈ ਨਹੀਂ ਸੀ, ਕੋਈ ਪਸਾਦ ਨਹੀਂ ਸੀ, ਠੀਕ ਠਾਕ ਸੀ। ਠੀਕ ਆ। ਉਸ ਵੇਲੇ ਜਦੋਂ ਬਟਵਾਰਾ ਹੋਇਆ ਪੰਜਾਬ ਦਾ, ਪਾਕਿਸਤਾਨ ਬਣਿਆ, ਹਿੰਦੁਸਤਾਨ ਤੇ ਪਾਕਿਸਤਾਨ ਅਲੱਦਾ ਅਲੱਦਾ ਹੋਏ, ਉਹ ਵੇਲਾ ਤੁਹਾਨੂੰ ਯਾਦ ਆ ਜੀ? ਬਾਬਾ ਜੀ, ਜਦੋਂ ਅਜਾੜਾ ਪਿਆ, ਉਸ ਤੋਂ ਪਹਿਲੇ ਤੁਹਾਨੂੰ ਇਲਮ ਸੀ ਕਿ ਵੀ ਅਸੀਂ ਆਪਣਾ ਪਿੰਡ ਛੱਡ ਦੇਣਾ? ਹਾਂ ਜੀ, ਪਿੰਡ ਛੱਡ ਦੇਣਾ ਅਸੀਂ। ਤੁਹਾਨੂੰ ਕਿਹਨੇ ਦੱਸਿਆ ਸੀ? ਸਾਨੂੰ ਦੱਸਿਆ ਸੀ ਹਿੰਦੂਆਂ ਨੇ, ਮੁਸਲਮਾਨਾਂ ਨੇ ਰਲ ਕੇ। ਕੋਈ ਹਿੰਦੂਆਂ ਦਾ ਨਾਮ ਯਾਦ ਆ? ਨਹੀਂ ਨਹੀਂ, ਨਾਮ ਯਾਦ ਕੋਈ ਨਹੀਂ। ਠੀਕ ਆ। ਉਸ ਵੇਲੇ ਜਦੋਂ ਤੁਸੀਂ ਆਏ ਆ ਤੇ ਪਿੰਡ ਵਿੱਚ, ਫਿਰ ਤੁਹਾਨੂੰ ਇਤਲਾਹ ਕਿਸ ਨੇ ਬੰਦੇ ਨੇ ਦਿੱਤੀ? ਇਤਲਾਹ ਦਿੱਤੀ ਸਾਡੇ ਨਾਲ ਸੀ ਯਕੋਪੁਰ। ਠੀਕ ਆ। ਯਕੋਪੁਰ ਤੇ ਫਤਿਹਪੁਰ ਇਕੱਠੇ ਉੱਠ ਕੇ ਅਸੀਂ ਆਏ ਹਾਂ ਜਦੋਂ। ਠੀਕ ਆ ਜੀ। ਇੱਥੇ ਆ ਗਏ ਅਸੀਂ। ਤੁਸੀਂ ਆਪਣੇ ਪਿੰਡ ਤੋਂ ਕਿਹੜੇ ਤੋਂ ਉੱਜੜੇ ਆ ਜੀ? ਫਤਿਹਪੁਰੋਂ। ਫਤਿਹਪੁਰ ਤੋਂ? ਫਤਿਹਪੁਰ ਤੋਂ ਜਦੋਂ ਚੱਲੇ ਆ ਤੇ ਕਿਆ ਤੁਸੀਂ ਆਪਣੇ ਗੱਡਿਆਂ ਦੇ ਚੱਲੇ ਜਾਂ ਕਿਸ ਤਰ੍ਹਾਂ ਚੱਲੇ? ਅਸੀਂ ਜੀ ਕੋਈ ਤੁਰ ਕੇ ਆਏ, ਕੋਈ ਗੱਡਿਆਂ ਦੇ ਆਏ, ਕੁਛ ਕੋ ਰੇੜੀਆਂ ਸੀ। ਠੀਕ ਆ। ਤੁਰ ਕੇ ਆ। ਜਿਸ ਵਕਤ ਤੁਸੀਂ ਉੱਠੇ ਆ, ਉਸ ਵਕਤ ਤੁਸੀਂ ਆਪਣਾ ਘਰ ਬਾਰ ਛੱਡਿਆ? ਛੱਡਿਆ ਜੀ।
ਉੱਥੋਂ ਕੀ ਸਮਾਨ ਚੱਕਿਆ ਤੁਸੀਂ? ਕੋਈ ਸਮਾਨ ਨਹੀਂ ਚੱਕਿਆ, ਇਹੋ ਖਾਣ ਪੀਣ ਵਾਲਾ ਚੱਕਿਆ ਮਸਲਨ, ਬਾਕੀ ਮਾਲ ਮੰਨੀ ਜੋ ਸੀ ਉਹ ਕਿਲਿਆਂ 'ਤੇ ਛੱਡਿਆ। ਤੁਹਾਡੇ ਜਾਨਵਰ ਉੱਥੇ ਹੀ ਰਹੇ? ਉੱਥੇ ਹੀ ਰਹੇ। ਔਰ ਤੁਸੀਂ ਇਹ ਦੱਸਦੇ ਆ ਕਿ ਤੁਸੀਂ ਫਿਰ ਦਾਣੇ ਵਗੈਰਾ ਚੱਕੇ? ਨਾ ਨਾ, ਕੋਈ ਚੱਕੀ ਛੱਕੀ ਕੁਛ ਨਹੀਂ, ਬਸ ਇਹੋ ਪੀੜੀਆਂ ਪਜੂੜੀਆਂ ਬਣਾਈਆਂ ਅਸੀਂ ਬੁੜੀਆਂ ਦੀਆਂ, ਵੈਸੇ ਜਿਹੜੀਆਂ ਰੂਟੀਨ 'ਚ ਬਣਾਉਂਦੀਆਂ ਸੀ। ਅੱਛਾ, ਉਹ ਲੈ ਗਏ ਆਪਦਾ ਆ ਗਏ। ਯਾਨੀ ਤੁਸੀਂ ਜਿਹੜਾ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਸੀ ਉਹ ਚੱਕਿਆ ਤੇ ਤੁਸੀਂ ਚੱਲ ਪਏ? ਜਦੋਂ ਤੁਸੀਂ ਆਪਣੇ ਪਿੰਡ ਤੋਂ ਚੱਲੇ ਆ, ਉਹ ਫਿਰ ਕਿਸ ਤਰ੍ਹਾਂ ਦਾ ਤੁਹਾਡਾ ਮੰਜ਼ਰ ਸੀ, ਜਰਾ ਤਫਸੀਲ 'ਚ ਦੱਸੋ। ਮੰਜ਼ਰ ਸੀ ਹੌਲੀ ਹੌਲੀ ਆਪਦਾ ਤੁਰੇ ਆਏ। ਅੱਛਾ ਜੀ, ਆ ਗਏ। ਤੁਸੀਂ ਜਦੋਂ ਉੱਥੋਂ ਚੱਲੇ ਆ, ਰਸਤੇ 'ਚ ਤੁਹਾਨੂੰ ਕਿਸੇ ਨੇ ਘੇਰਿਆ ਨਹੀਂ, ਕਿਸੇ ਨੇ ਤੁਹਾਨੂੰ ਦਬਕਾਇਆ ਨਹੀਂ? ਘੇਰਦੇ ਵੀ ਰਹੇ ਆ। ਮੇਰੇ ਇਸ ਇੰਟਰਵਿਊ ਦੇ ਦਰਮਿਆਨ 'ਚ ਸਾਡੇ ਇੱਕ ਬਜ਼ੁਰਗ ਸਾਡੇ ਕੋਲ ਆ ਕੇ ਖੜ ਗਏ ਅਤੇ ਬੜੇ ਮੁਹੱਬਤ ਪਿਆਰ ਦੇ ਨਾਲ ਮੈਨੂੰ ਦੇਖਦੇ ਰਹੇ। ਆਖਿਰਕਾਰ ਮੈਂ ਵੀ ਉਹਨਾਂ ਵੱਲ ਨਜ਼ਰਾਂ ਦੜਾਈਆਂ ਅਤੇ ਕੁਛ ਮੁਹੱਬਤ ਪਿਆਰ ਦੇ ਨਾਲ ਹਲਕੀ ਹਲਕੀ ਮੁਸਕਰਾਹਟ ਇਹਨਾਂ ਬਜ਼ੁਰਗਾਂ ਦੇ ਚਿਹਰੇ 'ਤੇ ਮੈਂ ਜਦੋਂ ਪੜ੍ਹੀ ਅਤੇ ਮੈਂ ਵੀ ਜੱਜਮੈਂਟ ਕਰ ਲਈ ਕਿ ਬਜ਼ੁਰਗ ਵੀ ਚੜ੍ਹਦੇ ਪੰਜਾਬ ਤੋਂ ਹੀ ਆਏ ਆ। ਆਓ ਇਹਨਾਂ ਬਜ਼ੁਰਗਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅਸਲਾਮੁ ਅਲੈਕੁਮ ਜੀ। ਵਾਲੇਕੁਮ। ਹਾਂਜੀ, ਮੈਂ ਬਜ਼ੁਰਗਾਂ ਵਾਸਤੇ ਲੈ ਕੇ ਆਉਂਦਾ ਹੁੰਦਾ, ਆ ਤੁਸੀਂ ਤੋਹਫ਼ਾ ਮੇਰੇ ਵੱਲੋਂ ਕਬੂਲ ਕਰੋ, ਬਹੁਤ ਮਿਹਰਬਾਨੀ। ਕੀ ਨਾਮ ਜੀ ਆਪਣਾ? ਮੇਰਾ ਨਾਮ ਫਜ਼ਲਦੀਨ। ਫਜ਼ਲਦੀਨ, ਆਪਣਾ ਪਿੰਡ ਕਿਹੜੇ ਜਗ੍ਹਾ ਤੋਂ ਆਏ ਜੀ ਤੁਸੀਂ? ਫਤਿਹਪੁਰ। ਤੁਸੀਂ ਬਜ਼ੁਰਗ ਤੇ ਤੁਸੀਂ ਇੱਕੋ ਹੀ ਪਿੰਡ ਦੇ? ਇੱਕੋ ਪਿੰਡ ਦੇ। ਠੀਕ ਆ ਜੀ। ਲਓ ਜੀ, ਇੱਕੋ ਪਿੰਡ ਦੇ ਦੋ ਬਜ਼ੁਰਗ ਮਿਲੇ ਆ, ਔਰ ਉਹ ਵੀ 54-12 ਵਿੱਚ ਮਿਲੇ ਆ। ਬਕਾਇਆ ਸਾਰੀ ਗੱਲਬਾਤ ਇਹਨਾਂ ਬਜ਼ੁਰਗਾਂ ਕੋਲ ਵੀ ਪੁੱਛਦੇ ਹਾਂ। ਅਤੇ ਮੇਰੇ ਜਿਹੜੇ ਸੱਜੇ ਪਾਸੇ ਆ ਅਤੇ ਖੱਬੇ ਪਾਸੇ ਆ, ਖੱਬੇ ਪਾਸੇ ਆ ਬਜ਼ੁਰਗ ਔਰ ਸੱਜੇ ਪਾਸੇ ਆ ਬਜ਼ੁਰਗ, ਇਹਨਾਂ ਦੋਵਾਂ ਕੋਲ ਪੁੱਛਦੇ ਹਾਂ ਕਿ ਰਸਤੇ ਵਿੱਚ ਕੀ ਬੀਤੀ ਆ, ਕਿਸ ਤਰ੍ਹਾਂ ਇੱਥੇ ਪਹੁੰਚੇ ਹਾਂ। ਆਪਣਾ ਕੀ ਨਾਮ ਜੀ? ਮੇਰਾ ਨਾਮ ਫਜ਼ਲਦੀਨ। ਫਜ਼ਲਦੀਨ, ਤੁਹਾਡੇ ਵਾਲਦ ਸਾਹਿਬ ਦਾ ਕੀ ਨਾਮ ਜੀ? ਹੀਰਾ। ਹੀਰਾ, ਆਪਣਾ ਪਿੰਡ ਵੀ? ਪਿੰਡ ਫਤਿਹਪੁਰ। ਫਤਿਹਪੁਰ ਸੀ। ਜਦੋਂ ਪਾਕਿਸਤਾਨ ਬਣਿਆ, ਪੰਜਾਬ ਦੇ ਟੋਟੇ ਹੋਏ, ਉਦੋਂ ਤੁਹਾਡੀ ਉਮਰ ਕਿੰਨੀ ਸੀ? ਉਦੋਂ ਮੈਂ ਸੀ 4-5 ਸਾਲ ਦਾ। ਤੁਹਾਨੂੰ ਗੱਲਾਂ ਸਾਰੀਆਂ ਯਾਦ ਆ? ਕੁਛ ਮੈਨੂੰ ਯਾਦ ਆ ਉੱਥੋਂ ਦੀਆਂ, ਸਮਝ ਸਾਨੂੰ ਮੈਨੂੰ ਪੂਰੀ ਸੀ। ਠੀਕ ਆ। ਕੁਛ ਇੱਧਰ ਸਿਆਣਿਆਂ ਦੇ ਵਿੱਚ ਬਹਿ ਜਾਣਾ ਅਤੇ ਮੈਂ ਸਾਰੀਆਂ ਉਹਨਾਂ ਦੀਆਂ ਸੁਣਨੀਆਂ, ਸਾਰੀਆਂ ਮੇਰੇ ਸੀਨੇ 'ਤੇ ਲਿਖੀਆਂ। ਯਾਨੀ ਤੁਹਾਨੂੰ ਆਪਣਾ ਪਿੰਡ ਯਾਦ ਆ? ਪਿੰਡ ਵੀ, ਘਰ ਵੀ ਯਾਦ ਆ? ਘਰ ਸਾਡੇ ਅਦਾਲੇ ਪਦਾਲੇ ਦਾ ਮੈਨੂੰ ਪਤਾ ਵੀ ਉਹਦਾ ਸੀ। ਉਹਦਾ ਠੀਕ ਆ। ਤੁਸੀਂ ਉੱਥੇ ਖੇਡਦੇ ਵੀ ਰਹੇ ਹਾਂ? ਖੇਡਦੇ ਵੀ ਰਹੇ ਹਾਂ। ਕਿਹਨਾਂ ਲੋਕਾਂ ਨਾਲ ਖੇਡਦੇ ਹੁੰਦੇ ਸੀ? ਖੇਡਦੇ ਆਪਦੇ ਹੀ ਉੱਥੇ, ਪਰ ਮੇਰੇ ਨਾਨਕੇ ਸੀ ਬੀਟਣੀ, ਉੱਥੇ ਜਾਂਦੇ ਰਹਿਣਾ ਮੇਰੀ ਮਾਂ ਲੈ ਕੇ ਉੱਥੇ। ਐਡਾ ਹਾਂਸ ਹੋਊਗਾ। ਜਦੋਂ ਅਜਾੜਾ ਪਿਆ, ਇਹ ਅਜਾੜੇ ਤੋਂ ਪਹਿਲੇ ਤੁਹਾਨੂੰ ਇਲਮ ਸੀ ਕਿ ਅਸੀਂ ਪਿੰਡ ਛੱਡ ਦੇਣਾ? ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਸੀ। ਅੱਛਾ। ਅਤੇ ਅਸੀਂ ਤਾਂ ਸੁਣਦੇ ਹੁੰਦੇ ਸੀਗੇ ਵੀ ਇਹ ਪਾਕਿਸਤਾਨ ਵਿੱਚ ਜਾਣਾ, ਸਾਡੇ ਲੋਕ ਕਹਿੰਦੇ ਅਸੀਂ ਨਹੀਂ ਜਾਣਾ ਉੱਧਰ। ਅੱਛਾ। ਅਤੇ ਇੱਧਰ ਫਿਰ ਉਸ ਲੋਕ ਹਿਲਦੇ ਗਏ, ਜਿੱਧਰ ਜਿੱਧਰ ਜਸੇ ਪੈਂਦੇ ਗਏ ਸਿੱਖਾਂ ਦੇ, ਉੱਧਰ ਉੱਧਰ ਉਹ ਮਾਰ ਕਟਾਈ ਕਰਦੇ ਰਹੇ। ਅਸੀਂ ਸੁਣ ਲੈਣਾ ਫਲਾਨਸਾ ਮਾਰਤੇ, ਫਲਾਨਸਾ ਮਾਰਤੇ, ਆਪਦਾ ਹਿਲਣਾ ਨਾ ਲਿਆ। ਇਸ ਤੋਂ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਜ਼ਾਹਰ ਹੋ ਰਿਹਾ ਕਿ ਵੀ ਤੁਸੀਂ ਅਜਾੜਾ ਪੈ ਗਿਆ, ਲੇਕਿਨ ਤੁਸੀਂ ਫਿਰ ਵੀ ਬੈਠੇ ਰਹੇ? ਫਿਰ ਵੀ ਬੈਠੇ ਰਹੇ। ਠੀਕ ਆ। ਅਤੇ ਜਦੋਂ ਨੱਕ 'ਤੇ ਆਈ ਨਾ ਸਵੇਰ, ਹਾਂਜੀ, ਫਿਰ ਇੱਥੋਂ ਉੱਠੇ ਅਤੇ ਪਰਾਂ ਸੀ ਜੱਕੋਪੁਰ ਸੀ। ਅੱਛਾ। ਉੱਥੇ ਰਾਜਾਂ ਦਾ ਪਿੰਡ, ਉੱਥੇ ਉਹ ਵੀ ਬੈਠੇ ਸਾਡੇ ਵਾਂਗੂ। ਠੀਕ ਆ। ਉੱਥੇ ਉੱਠ ਕੇ ਮਾਲ ਬੰਨੀ ਸੀ, ਇੱਥੇ ਛੱਡ ਗਏ। ਅਤੇ ਤੁਸੀਂ ਆਪਣਾ ਮਾਲ ਜਿੱਥੇ ਬੰਨਿਆ ਉੱਥੇ ਹੀ ਰਹਿਣ ਦਿੱਤਾ? ਖੋਲ੍ਹ ਦਿੱਤਾ। ਅੱਛਾ, ਖੋਲ੍ਹ ਦਿੱਤਾ, ਖੁੱਲ੍ਹਾ ਕੇ ਛੱਡ ਦਿੱਤਾ? ਖੋਲ੍ਹਾ ਸੰਘ ਲਾਸ਼ ਸਾਡੇ ਉਹ ਫਿਰਦੀਆਂ ਰਾੜੀਆਂ ਆਣ ਕੇ ਦੁੱਧ ਚੱਕੋ ਪਰ ਨੇੜ ਸੀਗਾ। ਅੱਛਾ ਜੀ। ਆਣ ਕੇ ਮੱਝਾਂ ਚੋ ਕੇ ਲੈ ਜਾਣੀਆਂ ਮੇਰਾ ਭਰਾਵਾਂ ਵੱਡਿਆਂ ਨੇ। ਤੁਹਾਨੂੰ ਇਲਮ ਆ ਤੁਸੀਂ ਯੱਕੋਪੁਰ ਤੋਂ ਆਉਂਦੇ ਰਹੇ ਆ ਦੁੱਧ ਲੈਣ? ਮੈਂ ਨਹੀਂ ਆਉਂਦਾ ਰਿਹਾ, ਭਰਾ ਮੇਰੇ ਆਣ ਕੇ ਲਿਜਾਂਦੇ ਰਹੇ। ਅੱਛਾ। ਅਤੇ ਉਹਦਾ ਤਾਂ ਮੈਨੂੰ ਪਤਾ ਹੀ ਆ ਵੀ ਇੱਦਾਂ ਇੱਦਾਂ ਹੁੰਦੀ ਰਹੀ। ਹਾਂਜੀ। ਕਰਦੇ ਰਹੇ। ਫਿਰ ਸਾਨੂੰ ਪਤਾ ਲੱਗਾ ਵੀ ਇੱਥੇ ਨੇੜ ਨੇੜ ਸਿੱਖ ਆ ਗਏ ਅਤੇ ਕਾਲੀ ਆ ਉਹ ਘੜੇ ਕੁੜੇ ਉਹਨਾਂ ਦੇ ਕਹਿੰਦੇ ਸਿਰ 'ਤੇ ਆ ਅਤੇ ਹੁਣ ਤੁਹਾਨੂੰ ਪੈਣਾ ਜੱਕੋਪੁਰ ਨੂੰ। ਅੱਛਾ। ਉਹ ਅਸੀਂ ਫਿਰ ਸਾਰੇ ਜੱਕੋਪੁਰ 'ਤੇ ਅਸੀਂ ਉੱਠ ਕੇ ਅਤੇ ਇੱਧਰ ਤੁਰ ਪਏ ਆ ਮਿਲਕ ਮੁਲਕ ਦੇ ਕੋਲ ਦੀ। ਅੱਛਾ। ਅੱਗੇ ਪਿੱਛੇ ਸਾਡੇ ਸਿੱਖ ਲੱਗ ਗਏ। ਤੁਹਾਨੂੰ ਘੇਰਾ ਪਾ ਲਿਆ? ਆਪ ਨਹੀਂ ਘੇਰਾ, ਸਾਡੇ ਬੰਦੇ ਤਗੜੇ ਸੀਗੇ, ਉਹ ਆਉਣਾ ਉਹਨਾਂ ਨੇ ਡਾਂਗਾ ਸੋਟੇ ਲੈ ਕੇ ਅਤੇ ਇਹਨਾਂ ਨੇ ਮਗੋ ਪੈ ਜਾਣਾ। ਅੱਛਾ। ਅਤੇ ਭਜਾ ਦੇਣੇ, ਇੱਦਾਂ ਹੁੰਦੀ ਆਈ। ਅੱਗੋਂ ਆ ਗਈ ਪੱਧਰੀ ਸਰਿਆਲੀ, ਉੱਥੇ ਸੀਗਾ ਨਾਲਾ, ਲੱਕ ਲੱਕ ਸੀ ਪਾਣੀ ਉੱਥੇ।
ਨਾਲਾ ਪਾਣੀ ਚੱਲਦਾ ਸੀ? ਨਹੀਂ, ਖੜਾ ਜਿਹਾ ਹੀ ਸੀ। ਅੱਛਾ, ਛੱਡਿਆ ਉਦਾਂ ਹੀ ਛੱਡਿਆ ਸੀ। ਠੀਕ ਆ। ਉੱਥੇ ਜਦੋਂ ਸੇਮ ਦਾ ਇਲਾਕਾ ਤਾਂ ਨਹੀਂ ਸੀ ਜੀ? ਹੈ ਸੇਮ ਦਾ ਇਲਾਕਾ? ਨਹੀਂ, ਸੇਮ ਨਹੀਂ ਸੀ। ਠੀਕ ਆ। ਨਲੇ ਦਰਿਆ 'ਚੋਂ ਨਿਕਲੇ ਸੀ। ਅੱਛਾ। ਅਤੇ ਜਦੋਂ ਉੱਥੇ ਅਸੀਂ ਬਹਿ ਗਏ ਤਾਂ ਟਿੱਬੀ ਜੀ ਅਤੇ ਅਖੇ ਬਈ ਕੁਛ ਚਾ ਰੋਟੀ ਰੋ ਖਾ ਲਈਏ। ਠੀਕ ਆ ਜੀ। ਅਤੇ ਉਹ ਪਿੰਡੀਆਂ ਅਸੀਂ ਕਰਾ ਕੇ ਲਗਾਇਆ, ਕਰਕੇ ਲਗਾਇਆ, ਬਾਕੀ ਤਾਂ ਸਾਰੇ ਜੱਦੇ ਲਾਤੇ ਸੀ ਘਰਾਂ ਨੂੰ। ਤੁਸੀਂ ਆਪਣਾ ਸਮਾਨ ਕੋਈ ਨਹੀਂ ਚੱਕਿਆ? ਕੋਈ ਨਹੀਂ ਚੱਕਿਆ, ਵੀ ਹਿਲ ਜੁਲ ਆ ਜਾਣਾ ਸੀ ਮੁੜ ਕੇ। ਅੱਛਾ, ਤੁਸੀਂ ਇਹੀ ਖਿਆਲ ਰੱਖਿਆ ਕਿ ਅਸੀਂ ਵਾਪਸ ਆ ਜਾਣਾ? ਵਾਪਸ ਆ ਜਾਣਾ। ਠੀਕ ਆ ਜੀ। ਉਹ ਪੱਧਰੀ ਸਰਿਆਲੀ ਆਣ ਕੇ ਟਿੱਬੇ ਜਾ ਅਤੇ ਬਹਿ ਗਿਆ ਅਤੇ ਉਧਰੋਂ ਸਿੱਖ ਪੈ ਗਏ, ਇਹਨਾਂ ਸਿੱਖ ਦੁਬੱਲੇ ਦੁਬੱਲੇ ਅਤੇ ਉਧਰੋਂ ਮਿਲਟਰੀ ਆ ਗਈ ਹਿੰਦੂਆਂ ਦੀ। ਐ ਥੋੜ੍ਹਾ ਇੱਕ ਪੰਧ ਸੀ ਮੰਦਾ ਜਿਹੜਾ ਡੱਬਾ ਨੰਗਿਆ, ਉਹ ਡੱਬਾ ਆਪਣਾ ਵੀ ਆਉਂਦਾ ਸੀ ਮਗਰ ਉਹਨਾਂ ਨੂੰ ਪਤਾ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਉਹ ਆ ਕੇ ਤਾਂ ਉਹਨੇ ਜੋ ਦੇਖਿਆ ਸਿੱਖ ਇਹਨਾਂ ਨੂੰ ਪੈ ਗਏ, ਉਹਨਾਂ ਫਾਇਰਿੰਗ ਕੀਤੀ ਅਤੇ ਉਹ ਅੱਗੋਂ ਭੱਜ ਗਏ। ਜਦੋਂ ਉਹ ਭੱਜ ਗਏ ਤਾਂ ਫਿਰ ਮਿਲਟਰੀ ਉਹ ਸਾਨੂੰ ਕਹਿ ਗਏ ਸੀਗਾ ਬਈ ਤੁਸੀਂ ਐਂ ਕਰੋ, ਇਹ ਲੰਘ ਜਾਓ ਪਾਣੀ ਆਹ ਅਤੇ ਸਮਾਨ ਇੱਥੇ ਰਹਿਣ ਦਿਓ। ਇਹ ਜਿਹੜੇ ਸਿੱਖ ਸਾਡੇ ਮਗਰ ਆਏ ਸੀ ਇਹਨਾਂ ਵੀ ਇਹ ਗੱਲ ਕੀਤੀ ਵੀ ਤੁਸੀਂ ਸਮਾਨ ਛੱਡ ਦਿਓ ਅਤੇ ਸੋਟਾ ਡੰਗ, ਉਦੋਂ ਹਥਿਆਰ ਕੋਈ ਨਹੀਂ ਸਾਡੇ ਕੋਲ ਕਿਸੇ ਕੋਲ। ਅੱਛਾ ਜੀ। ਡਾਂਗ ਸੋਟਾ ਹੀ ਸੀ। ਹਾਂਜੀ। ਅਤੇ ਉਹ ਜਿਹੜਾ ਡਾਂਗ ਸੋਟਾ ਉਹ ਵੀ ਸਿੱਟ ਦਿਓ ਅਤੇ ਤਾਂ ਨੂੰ ਬਾਹਵਾਂ ਕਰਕੇ ਅਤੇ ਲੰਘ ਜਾਓ। ਉੱਥੋਂ ਪਾਣੀ ਜਦੋਂ ਪਾਣੀ 'ਚ ਵੜ ਗਏ ਉਦੋਂ ਸਿੱਖ ਆਉਣ ਪਏ, ਫਿਰ ਤੁਹਾਡੇ ਕੋਲ ਔਜ਼ਾਰ ਲੈ ਲੈ, ਹਥਿਆਰ ਲੈ ਲੈ ਉਹਨਾਂ ਨੇ, ਹਥਿਆਰ ਲੈ ਲੈ। ਠੀਕ ਆ। ਉੱਥੇ ਆਉਣ ਪਏ ਅਤੇ ਉਹਨਾਂ ਨੇ ਜੀ ਡਾਂਗ ਸੋਟਾ ਵਾਇਆ, ਇਹ ਹੁਣ ਕੀ ਕਰ ਸਕਦੇ ਸੀ? ਅਤੇ ਬੁੜੀਆਂ ਨੇ ਗਾਰੇ ਗੂਰੇ ਸਿਰ 'ਤੇ ਪਾ ਲਏ, ਬੁੜੀਆਂ ਖਿੱਚਣ ਲੱਗ ਪਏ, ਜਾਂ ਕੋਪੁਰ ਦੀਆਂ ਬੁੜੀਆਂ ਖੈਰ ਲਗਾਇਆ, ਸਾਡੇ ਪਿੰਡ ਦਾ ਅਮਨ ਅਮਾਨ ਅੱਲਾ ਨੇ ਰੱਖਿਆ ਅਤੇ ਗਾਰੇ ਗੂਰੇ ਅਤੇ ਉਦੋਂ ਇੱਜ਼ਤਾਂ ਨੂੰ ਹੱਥ ਪਾਇਆ ਉਹਨਾਂ ਨੇ, ਹੱਥ ਪਾਇਆ। ਠੀਕ ਆ। ਅਸੀਂ ਜਦੋਂ ਚੜ੍ਹੇ ਹਾਂ ਤਾਂ 5 ਕੁੜੀਆਂ ਮੁਸਲਮਾਨਾਂ ਦੀਆਂ ਇੱਕ ਦੂਜੇ 'ਚ ਸਿਰ ਜੋੜ ਕੇ ਨਾ ਹੈਗੀਆਂ, ਉਹ ਖਿੱਚਦੇ ਰਹੇ, ਉਹਨਾਂ ਨੇ ਸਿਰ ਨਹੀਂ ਛੱਡੇ, ਉਹਨਾਂ ਫਿਰ ਤਲਵਾਰਾਂ ਮਾਰੀਆਂ। ਅੱਛਾ ਅੱਛਾ। ਉਹਨਾਂ ਨੇ ਇੱਕ ਦੂਸਰੇ ਦਾ ਕਾਬੂ ਕਰ ਲਿਆ? ਹਾਂ, ਇੱਕ ਦੂਸਰੇ ਤਾਂ ਕਿ ਪੰਜ ਔਰਤਾਂ ਇੱਕ ਜਾਨ ਬਣ ਜਾਣ, ਕਿਸੇ ਕੋਲੋਂ ਕਾਬੂ ਨਾ ਆ ਸਕਾ, ਕਾਬੂ ਨਾ ਆ। ਠੀਕ ਆ। ਉਹਨਾਂ ਨੇ ਉਹੀ ਮਾਰਤੀਆਂ ਮਾਰ ਮਾਰ ਤਲਵਾਰਾਂ। ਠੀਕ ਆ। ਜਦੋਂ ਅਸੀਂ ਬਾਹਰ ਨਿਕਲੇ ਤਾਂ ਇਹ ਮੰਜ਼ਰ ਤੁਸੀਂ ਸਾਰਾ ਦੇਖਿਆ? ਇਹ ਦੇਖਿਆ। ਠੀਕ ਆ। ਜਿਹੜਾ ਦੇਖਿਆ ਮੈਂ ਤੈਨੂੰ ਉਹ ਦੱਸਦਾ। ਉਹੀ ਪੁੱਛਣਾ ਜੀ ਆਪਾਂ, ਕਿਹੜਾ ਕੋਈ ਬਾਹਰ ਦੀ ਗੱਲ ਤੁਹਾਡੇ ਕੋਲ ਪੁੱਛਣੀ? ਅੱਗੇ ਜਦੋਂ ਅਸੀਂ ਬਾਹਰ ਨਿਕਲੇ ਹਜੇ, ਹਾਂਜੀ, ਡੱਬਾ ਮੁਸਲਮਾਨਾਂ ਦਾ ਆ ਗਿਆ, ਸਾਥੋਂ ਅਸੀਂ ਕੋਈ 2-3 ਕਿੱਲੇ ਹਟਵੀਂ ਲੈਣ। ਅੱਛਾ ਜੀ। ਉੱਥੇ ਆਣ ਕੇ ਅਤੇ ਉਹਨਾਂ ਨੇ ਫਾਇਰਿੰਗ ਕੀਤੀ, ਉਹ ਸਿੱਖ ਸਾਥੋਂ ਲਾਏ ਮਗਰੋਂ ਅਤੇ ਭੱਜ ਗਏ। ਇਹ ਜਿਹੜੀ ਤੁਸੀਂ ਹੁਣ ਤੱਕ ਗੱਲ ਸੁਣਾਈ ਆ, ਇਹ ਹਿੰਦੁਸਤਾਨ ਦੀ ਯਾਨੀ ਚੜ੍ਹਦੇ ਪੰਜਾਬ ਦੀ ਤੱਕ ਦੀ ਗੱਲ ਸੁਣਾਈ ਹੈ, ਪਿੱਛੇ ਪਿੱਛੇ? ਮੈਂ ਨਾ ਫਿਰੋਜ਼ਪੁਰੋਂ ਪਰਾਂ ਹੀ ਸੀ ਅਸੀਂ ਹਜੇ। ਅੱਛਾ। ਜ਼ਿਲ੍ਹਾ ਸਾਡਾ ਫਿਰੋਜ਼ਪੁਰ ਸੀ। ਠੀਕ ਆ। ਅਤੇ ਹਜੇ ਡੰਗਣਾ ਸੀ ਅਸੀਂ ਉਹ, ਉਦੋਂ ਗਾਂ ਲੈਣ ਸੀ ਫਿਰ ਹੋਰ। ਰੁਕੇ, ਜਦੋਂ ਉਹ ਪੁੱਤਰ ਅਸੀਂ ਫਿਰ ਉੱਥੋਂ ਨਾ ਉਹ ਮਿਲਟਰੀ ਆਪਣੀ ਆਈ, ਜਿਹੜੀ ਮਿਲਟਰੀ ਆਈ, ਬੰਦੇ ਘੱਲੇ 5-6 ਸਿਆਣੇ ਸਿਆਣੇ ਵੀ ਜਾਓ, ਸਾਨੂੰ ਨਹੀਂ ਪਤਾ ਵੀ ਸਿੱਖਾਂ ਦੀ ਆਈ ਹੈ, ਸਾਡੀ ਸਿੱਖਾਂ ਦੀ ਲੰਘੀ, ਉਹਨਾਂ ਨੂੰ ਪਤਾ ਵੀ ਪਿੱਛੇ ਆਉਂਦੀ ਮੁਸਲਮਾਨਾਂ ਦੀ। ਉਹਨਾਂ ਆਣ ਕੇ ਫਾਇਰਿੰਗ ਕੀਤੀ, ਉਹ ਸਿੱਖ ਸਾਥੋਂ ਮਗਰੋਂ ਲੱਥੇ ਅਤੇ ਜਦ ਨੂੰ ਬੰਦੇ ਸੀ ਘੱਲਦੇ ਵੀ ਜੇ ਮਾਰ ਲੈਂਦੇ, ਚਲੋ ਸਿਆਣਾ ਸਿਆਣਾ ਨੂੰ ਮਾਰ ਲੈਣ ਦੇ, ਹਾਂਜੀ, ਅਤੇ ਤੁਸੀਂ ਅੱਗੇ ਜਾਂਦੇ ਰਹੋ। ਉਹ ਅੱਗੇ ਗਏ, ਉਹਨਾਂ ਨੇ ਜੀਪ ਜੀ ਕੱਢੀ, ਉਹ ਗੱਡੀ 'ਚੋਂ ਕੱਢ ਕੇ 5-7 ਫੌਜੀ ਉਤਰੇ, ਉਹਨਾਂ ਕਿਹਾ ਵੀ ਤੁਸੀਂ ਪਿੱਛੇ ਮੁੜੋ। ਅੱਛਾ। ਹੁਣ ਸਾਨੂੰ ਤਾਂ ਪਾਣੀ ਦਾ ਕੋਈ ਵੀ ਨਹੀਂ, ਇੱਧਰਲੇ ਪਾਸੇ ਸਾਡਾ ਸਮਾਨ ਪਿਆ ਸੀ। ਠੀਕ ਹੈ। ਇੱਧਰ ਅਸੀਂ ਨਿਕਲੇ ਖੜ੍ਹੇ ਸੀ ਅਤੇ ਸਾਡੇ 8-7 ਕਰਮਾਂ ਦਾ ਸੀ। ਜਦੋਂ ਮਿਲਟਰੀ ਆ ਗਈ, ਬੰਦਿਆਂ ਨੇ ਹੱਥ ਬੰਨ ਕੇ ਉਹਨਾਂ ਨੂੰ ਕਿਹਾ ਵੀ ਸਾਨੂੰ ਨਾ ਖਾਣਾ ਦਾਣਾ ਸਾਡਾ ਸਾਰਾ ਹੋਰ ਕੁਛ ਨਹੀਂਗਾ। ਠੀਕ ਆ। ਖਾਣਾ ਦਾਣਾ ਆ ਪਿਆ ਅਤੇ ਉਹ ਸਰ ਚੱਕ ਲੈਣ ਦਿਓ। ਉਹਨਾਂ ਕਿਹਾ ਜਿਹੜਾ ਇੱਧਰ ਨੂੰ ਹੁਣ ਪੈਰ ਚੱਕੂ ਤਾਂ ਉਹਦੇ ਗੋਲੀ ਆਊਗੀ, ਇਹਨੂੰ ਜਾਣਾ ਲੈਂਦੇ ਨੂੰ। ਤੁਹਾਨੂੰ ਮਿਲਟਰੀ ਨੇ ਕਿਹਾ ਵੀ ਆਪਣਾ ਸਮਾਨ ਨਹੀਂ ਚੱਕਣਾ? ਨਹੀਂ ਚੱਕਣਾ, ਪਿਆ ਰਹਿਣ ਦਿਓ ਜਿੱਥੇ ਪਿਆ। ਉਹਨਾਂ ਨੂੰ ਆਰਡਰ ਦਿੰਦੀ ਸੀ ਵੀ ਐਨ ਨਹੀਂ ਹੋਣ ਦੇਣਾ, ਐਂ ਨਹੀਂ ਜਾਣਾ। ਅੱਗੇ ਆ ਗਿਆ ਫਿਰੋਜ਼ਪੁਰ, ਉੱਥੇ ਸਾਨੂੰ ਉਹਨਾਂ ਨੇ ਉੱਤੇ ਚੜ੍ਹੇ ਸੀਗੇ ਚੁਬਾਰਿਆਂ 'ਚ ਸਿੱਖ ਹੀ। ਅੱਛਾ। ਉਹਨਾਂ ਰੋਕ ਲਿਆ ਸਾਡੇ ਬੱਕਰੇ ਨਾਲ ਕੋਲ। ਉਹਨਾਂ ਨੇ ਬੰਦਿਆਂ ਨੂੰ, ਹੁਣ ਜਾਨ ਬੜੀ ਪਿਆਰੀ ਹੁੰਦੀ ਹੈ, ਹਾਂਜੀ, ਬੰਦਿਆਂ ਨੂੰ ਉਦੋਂ ਹੀ ਕਹਿਤਾ ਸੀਗਾ ਉਹ ਮਿਲਟਰੀ ਨੇ ਵੀ ਜਦੋਂ ਆਹ ਸੀਟੀ ਮਾਰੀਏ ਤੁਸੀਂ ਬਹਿ ਜਾਣਾ, ਜਦੋਂ ਆਹ ਸੀਟੀ ਮਾਰੀਏ ਤਾਂ ਪੈ ਜਾਣਾ। ਵੇਖਲਾ ਵੀ ਜਦੋਂ ਸੀਟੀ ਉਹ ਵੱਜਦੀ ਸੀ, ਨਹੀਂ ਸੀ ਕੋਈ ਦੇਖਦਾ ਵੀ ਹੇਠਾਂ ਨਿਆਣਾ ਜਾਂ ਹੇਠਾਂ ਬੁੜੀ ਆ ਗਈ ਆ, ਉਹਨਾਂ ਪੈਣ ਦੀ ਕਰਨਾ, ਇਹ ਜਾਨ ਮੁੱਠ ਚਾਹੀਦੀ ਸੀ, ਕੋਈ ਸ਼ੱਕ ਨਹੀਂ। ਅਤੇ ਉਹ ਵੇਲਾ ਬੜਾ ਮਾੜਾ ਸੀ, ਮਾੜਾ ਸੀ ਉਹ। ਫਿਰ ਉਤਲਿਆਂ ਨੇ ਫਾਇਰਿੰਗ ਕਰਤੀ ਉਹ ਸਿੱਖਾਂ ਨੇ, ਜਿਹੜੇ ਚੁਬਾਰਿਆਂ 'ਤੇ ਚੜ੍ਹੇ, ਚੁਬਾਰਿਆਂ ਚੜ੍ਹੇ ਇਹਨਾਂ ਫੌਜੀਆਂ ਨੇ। ਫਿਰ ਕੁਛ ਭੁੰਨੇ ਉਹ,
तो कुछ पिछा हट उठ गए तो सानू फिर तोड़ लिया। अगे आ गई लैंड फिर फिर निकल दे अच्छा गड्डी आ गई हाँ रेल गई डब्बा इको सी डब्बा उन्होंने सानू चढ़वा लिया उतों अभी चीचा बदलिया अभी तिना दिन जना भी ना पक चीचा दी आ गए से। इस दौरान जो तुसी आए हैं चले हैं रस्ते दे वेच कोई वंड वंडांगा देखा या तुहाडे पिंड दे इलाके दे बंदे मारे गए रस्ते च शहीद होए पिंड दे साडे नालों नहीं होए हाँ जी ते बुढ़िया जरूर इदा नुकसान लै भी गए ते कुछ मार गए कुछ मावां जिहड़ियां उस वक्त गईयां वो वापस आईयां बाद च नहीं कुड़ियां आईयां उस वक्त दीयां उदों को लापे सी बे उदों लियाउंदे हाँ जी मेरे ख्याल जदों मतलब लियाकत ते नहरू साहब दे होए ना नहरू उस वक्त जदों उन्हां दा हुक्मरान सी वो एक कानून पास होया सी उहनूं लियाकत नहरू कानून कहा जांदा उस कानून दे तहत जिहड़े इधर रह गईयां सी औरतां उधर चले गईयां उधर दीयां इधर आईयां मैं पुछदा कि जिहड़ियां औरतां या इज्जतां चले गईयां सी रह गईयां सी वो क्या वापस आईयां उस टाइम वो असीं फिर आउंदे इत्थे साडे हाथ मिल गया छटा ਕੋਈ ਕਿਤੇ ਡਿੱਗ ਪਿਆ ਕੋਈ ਕਿਤੇ ਡਿੱਗ ਪਿਆ ਉਹ ਜਿਹੜੇ ਸਾਡੇ ਜਿੱਥੋਂ ਜੱਕੋਪੁਰ ਦੀਆਂ ਗਈਆਂ ਸੀ ਔਰਤਾਂ ਉਹ ਵਿਚਾਰਿਆਂ ਦੇ ਪਤਾ ਨਹੀਂ ਕੋਈ ਮੁੜੀਆਂ ਕੋਈ ਨਹੀਂ ਮੁੜੀਆਂ ਇੱਦਾਂ ਹੋ ਗਈ ਬਜ਼ੁਰਗੋ ਆਪਣੀ ਕੌਮ ਕਿਹੜੀ ਆ ਗੁੱਜਰ ਅਤੇ ਗੋਤ ਚੌਹਾਨ ਇਸ ਪਿੰਡ ਵਿੱਚ ਤੁਹਾਡੇ ਘਰ ਤੋਂ ਇਲਾਵਾ ਹੋਰ ਵੀ ਗੁੱਜਰ ਬੈਠੇ ਆ ਤੁਹਾਡੇ ਘਰ ਤੋਂ ਇਲਾਵਾ ਸਾਡੇ ਘਰ ਚਾਰ ਬੈਠੇ ਇੱਥੇ ਇੱਕ ਉੱਠ ਗਿਆ ਉਹ ਸ਼ੇਖਪੁਰ ਅੱਛਾ ਜੀ ਤਿੰਨ ਅਸੀਂ ਇੱਥੇ ਬੈਠੇ ਮੌਜੂਦ ਬਾਕੀ ਬੂਹ ਸਾਰਾ ਗੁਜਰਾਂ ਦਾ ਬੈਠਾ ਦੌਲਤਪੁਰਾ ਸਾਰਾ ਗੁਜਰਾਂ ਦਾ ਬੈਠਾ ਇੱਥੇ ਇੱਥੇ ਉਹ ਕਿਹੜੇ ਕਿਹੜੇ ਪਿੰਡਾਂ 'ਚ ਬੈਠੇ ਦੂਰ ਦੂਰ ਉਹ ਇੱਥੇ ਬੈਠੇ ਹੁਣ ਉਦੋਂ ਬੂਹ ਦੇ ਸੀਗੇ ਅੱਛਾ ਜੀ ਅਤੇ ਇੱਕ ਦੌਲਤਪੁਰ ਦੇ ਸੀਗੇ ਉਹ ਪਿੰਡ ਸਾਰੇ ਇੱਥੇ ਇਕੱਠੇ ਬੈਠੇ ਦੋਵੇਂ ਇਹ ਦੌਲਤਪੁਰ ਜਿਹੜਾ ਜਲੰਧਰ 'ਚ ਸੀ ਨਹੀਂ ਫਿਰੋਜ਼ਪੁਰ ਸੀ ਉਹ ਵੀ ਅੱਛਾ ਉਸ ਵੇਲੇ ਤੁਹਾਡੇ ਆਂਢ ਗੁਆਂਢ ਆਲ ਦੁਆਲੇ ਕੋਈ ਲੜਾਈਆਂ ਹੋਈਆਂ ਲੜਾਈ ਦਾ ਸਾਡਾ ਅਸੀਂ ਮੈਂ ਆਪਦਾ ਹੀ ਦੱਸ ਦਿੰਦਾ ਹਾਂਜੀ ਸਾਡੇ ਅਸੀਂ ਜੋ ਜੱਕੋਪੁਰ ਉੱਠ ਗਏ ਨਾ ਹਾਂਜੀ ਸਾਡੇ ਮੇਰੇ ਬਾਪ ਦੇ ਮਾਮਾ ਬੈਠਾ ਸੀ ਪੂਨੀ ਉੱਥੋਂ ਦੋ ਤਿੰਨ ਚਾਰ ਮੀਲ ਸੀ ਉੱਥੇ ਤੁਹਾਡੇ ਨਾਨਕੇ ਕਿਹੜੀ ਜਗ੍ਹਾ ਸੀ ਨਾਨਕਾ ਪਿੰਡ ਤੁਹਾਡਾ ਮੇਰਾ ਤਾਂ ਨਾਨਕਾ ਸੀ ਬੀਚਣਾ ਉਹ ਜਲੰਧਰ 'ਚ ਬੀਚਣਾ ਜਲੰਧਰ ਸੀ ਬੀਚਣਾ ਹਾਂ ਕਦੀ ਨਾਨਕੇ ਪਿੰਡ ਗਏ ਸੀ ਹਾਂ ਗਿਆ ਸੀ ਉਹ ਛੋਟਾ ਹੁੰਦੇ ਸੀ ਉਦੋਂ ਗਏ ਸੀ ਅਤੇ ਨਾਨਕੇ ਦੇ ਨਾਲ ਫਿਰ ਮਾਂ ਦੇ ਨਾਲ ਗਏ ਸੀ ਮਾਂ ਦੇ ਨਾਲ ਨਾਨਕੇ ਪਿੰਡ ਯਾਦ ਆਉਂਦਾ ਹਾਂ ਮੈਨੂੰ ਪੂਰਾ ਯਾਦ ਆ ਅਤੇ ਕਦੀ ਮੌਕਾ ਮਿਲਿਆ ਨਹੀਂ ਤੁਹਾਨੂੰ ਜਾਣ ਦਾ ਮੌਕਾ ਕੋਸ਼ਿਸ਼ ਨਹੀਂ ਕੀਤੀ ਜੀ ਬੜਾ ਕਰਦਾ ਮਾਂ ਨਾਲ ਜੇ ਮੌਕਾ ਨਹੀਂ ਮਿਲਿਆ ਜੀ ਕਰਦਾ ਔਰ ਰਸ਼ੀਦ ਨੂੰ ਮੈਂ ਕਹਿ ਰਿਹਾ ਵੀ ਤੈਨੂੰ ਪੂਰੀ ਸੂਹ ਸੀ ਅਤੇ ਆਪਾਂ ਚੱਲੀਏ ਤਾਂ ਇੱਕ ਵਾਰੀ ਦੇਖਦਾ ਉਹਨਾਂ ਬਜ਼ੁਰਗਾਂ ਨੂੰ ਵੀ ਮੈਂ ਮਿਲਣਾ ਅੱਛਾ ਬਹੁਤ ਸਾਰੇ ਲੋਕ ਸਰਦਾਰ ਖਾਸ ਤੌਰ 'ਤੇ ਜਿਹੜੇ ਨਨਕਾਣਾ ਸਾਹਿਬ ਸਹੀ ਕਰਤਾਰਪੁਰ ਸਾਹਿਬ ਹੁਣ ਇੱਕ ਐਸਾ ਦਰਵਾਜ਼ਾ ਖੁੱਲ੍ਹ ਚੁੱਕਿਆ ਜਿੱਥੋਂ ਲੋਕ ਆ ਕੇ ਮਿਲਦੇ ਆ ਅਤੇ ਤੁਸੀਂ ਇੱਥੇ ਪਾਕਿਸਤਾਨ ਕਦੀ ਕੋਸ਼ਿਸ਼ ਨਹੀਂ ਕੀਤੀ ਕਰਤਾਰਪੁਰ ਜਾਣ ਦੀ ਨਹੀਂ ਠੀਕ ਆ ਹੁਣ ਤੁਸੀਂ ਨਾਨਕੇ ਪਿੰਡ ਤੋਂ ਵਾਪਸ ਆਓ ਜਿਹੜੀ ਉਹ ਲੜਾਈ ਹੋਣ ਲੱਗੀ ਸੀ ਤੁਸੀਂ ਦੱਸਿਆ ਸੀ ਉਹ ਦੱਸਿਓ ਜ਼ਰਾ ਉਹ ਜਦੋਂ ਅਸੀਂ ਜੱਕੋਪੁਰ ਜਾ ਬੈਠੇ ਨਾ ਹਾਂਜੀ ਉੱਥੋਂ ਮੇਰਾ ਤਾਏ ਦਾ ਪੁੱਤ ਸੀ ਉੱਥੇ ਸਾਡੇ ਜਿਹੜੇ ਤੈਨੂੰ ਦੱਸਿਆ ਪਿਓ ਦੇ ਮਾਮੇ ਦੇ ਪੁੱਤ ਸੀ ਹਾਂਜੀ ਉਹਨਾਂ ਕੋਲ ਗਿਆ ਸੀ ਮਹੀਨਾ ਮਹੀਨਾ ਰਹਿ ਪੈਂਦੇ ਸੀ ਬਹੁਤ ਤੇਜ਼ ਸੀ ਉਦੋਂ ਤਾਂ ਕੋਈ ਰੌਲਾ ਹੀ ਨਹੀਂ ਸੀ ਕੋਈ ਫਿਕਰ ਨਹੀਂ ਸੀ ਹੁੰਦਾ ਕੋਈ ਫਿਕਰ ਨਹੀਂ ਦੋ ਛੇ ਛੇ ਮਹੀਨੇ ਰਹਿ ਪੈਂਦੇ ਸੀ ਜਵਾਨ ਘਰ ਵਾਲਿਆਂ ਨੂੰ ਵੀ ਫਿਕਰ ਨਹੀਂ ਸੀ ਹੁਣ ਤਾਂ ਤੁਸੀਂ ਘੰਟਾ ਲੇਟ ਹੋ ਜਾਓ ਤਾਂ ਦਿਹਾੜੀ ਦੇ ਪੰਜ ਫੋਨ ਆ ਜਾਂਦੇ ਤੁਹਾਨੂੰ ਬਿਲਕੁਲ ਮੁੰਡਿਆ ਤੂੰ ਪਹੁੰਚਿਆ ਕਿਉਂ ਨਹੀਂ ਘਰੇ ਤੇ ਮੁੰਡਾ ਵੀ ਫਿਰ ਬੜੀ ਗੇੜੀ ਦਿੰਦਾ ਅੱਬਾ ਆਇਆ ਤੇ ਬੈਠਾ ਭਾਵੇਂ ਗੁਆਂਢੀਆਂ ਦੀ ਦੁਕਾਨ ਤੇ ਹੋਵੇ ਦੁਕਾਨ ਤੇ ਦੱਸਣਾ ਉਹਨੇ ਕਿਤੇ ਬਸ ਜੀ ਵਕਤ ਇਹ ਹੁਣ ਬਸ ਅੱਲਾ ਮਾਫ ਕਰੇ ਚੰਗਾ ਨਹੀਂ ਬਾਹਰ ਏੜਾ ਗੇੜੀ ਦਾ ਆ ਗਿਆ ਬਸ ਠੀਕ ਆ ਅੱਛਾ ਤੁਸੀਂ ਦੱਸ ਰਹੇ ਸੀ ਜੀ ਉੱਥੋਂ ਫਿਰ ਮੇਰੇ ਚਾਚਾ ਕਹਿਣ ਲੱਗਾ ਉਹ ਮੇਰੇ ਤਾਏ ਦੇ ਪੁੱਤ ਨੂੰ ਵੀ ਜਾ ਨਿਜ਼ਾਮ ਦੀ ਨੂੰ ਲਿਆ ਉੱਥੋਂ ਅੱਛਾ ਅਤੇ ਨਾਲੇ ਉਹਨਾਂ ਨੂੰ ਕਈ ਮਾਮੇ ਉਹਨਾਂ ਨੂੰ ਵੀ ਇਹਨਾਂ ਪੁੱਤਾਂ ਨੂੰ ਨਾ ਮਰਾਵੇ ਅਤੇ ਉਠਾ ਲਿਆ ਵੀ ਹੁਣ ਵੇਲਾ ਨਹੀਂ ਰਹਿ ਗਿਆ ਆਪਾਂ ਦੋਵੇਂ ਪਿੰਡ ਬੈਠੇ ਹਾਂ ਠੀਕ ਆ ਜੀ ਅਤੇ ਆਪਾਂ ਹੁਣ ਉੱਠ ਖੜੋਈਏ ਇਹ ਗਿਆ ਤਾਂ ਜਾ ਕੇ ਉਹ ਆਉਂਦਾ ਆਖੇ ਬਾਬਾ ਮਾਮਾ ਆਖੇ ਉਠ ਖੜੋ ਚੱਲੀਏ ਅਤੇ ਉਹ ਕਹਿੰਦਾ ਉਹ ਸੋਰੀ ਉਹ ਤੁਸੀਂ ਤਾਂ ਉਜੜੇ ਫਿਰਦੇ ਮੈਂ ਭਰਿਆ ਘਰ ਕਿੱਧਰ ਛੱਡ ਦੇਵਾਂ ਠੀਕ ਆ ਉਹਨੇ ਕਿਹਾ ਸਾਡੇ ਨੂੰ ਭਰਿਆ ਤੇਰਾ ਨਹੀਂ ਘਰ ਅਤੇ ਤੂੰ ਉਠ ਖੜੋ ਪੁੱਤ ਸ਼ੇਰ ਆ ਤੇਰੇ ਅਤੇ ਊਂ ਨਾ ਮਰਵਾ ਦੀ ਇਹਨਾਂ ਨੂੰ ਅੱਛਾ ਅਤੇ ਉਹਨੇ ਕਿਹਾ ਨਹੀਂ ਤੁਸੀਂ ਚਲੇ ਜਾਓ ਅਸੀਂ ਨਹੀਂ ਜਾਣਾ ਇਹ ਨਿਕਲੇ ਹੀ ਆ ਹਜੇ ਜਾਂ ਅਕਾਲੀ ਪੈ ਗਏ ਉਹਨਾਂ ਨੂੰ ਇਹ ਅਕਾਲੀ ਕੌਣ ਸੀ ਅਕਾਲੀ ਉਹ ਵੀ ਸਿੱਖ ਸੀਗੇ ਉਹ ਐਂ ਵਾਲੇ ਸੀ ਉਹਨਾਂ ਦੇ
ਤਲਵਾਰਾ ਤਲੂਰਾ ਕੀ ਇਹਦਾ ਬੜੇ ਸੀ ਠੀਕ ਆ ਤੇ ਉਹ ਪੈ ਗਏ ਤੇ ਸਾਨੂੰ ਪਤਾ ਉੱਥੇ ਲੱਗ ਗਿਆ ਉਹਨਾਂ ਕੁਛ ਆਣ ਕੇ ਬੁੜੀਆਂ ਸੀ ਉੱਥੇ ਉਹ ਪੁੰਨੀਆਂ ਦੀਆਂ ਸਾਡੀਆਂ ਹੀ ਸੀ ਅੱਛਾ ਉਹਨਾਂ ਆਣ ਕੇ ਫਿਰ ਦੱਸਿਆ ਜਦੋਂ ਕਾਲੀ ਪੈ ਗਏ ਤੁਸੀਂ ਨਿਜ਼ਾਮਦੀਨ ਨੂੰ ਇੱਥੋਂ ਕੱਢ ਲਿਆ ਅਤੇ ਕਾਲੀ ਪੈ ਗਿਆ ਅਤੇ ਇਹ ਨਵਾਬ ਲੋੜ ਲੋਕ ਗਿਆ ਤੂੜੀ ਵਾਲੇ ਅੰਦਰ ਵੱਡਾ ਸੀ ਉਹ ਛੋਟਾ ਖੁਸ਼ੀਆ ਅਤੇ ਬਾਗ ਅਤੇ ਪਿਓ ਉਹਨਾਂ ਦਾ ਵਿਚਾਰੇ ਇੱਕ ਨਾਲ ਨਿਜ਼ਾਮਦੀਨ ਸੀ ਮਲਾਹ ਉਹ ਵੀ ਓਡਾ ਜਵਾਨ ਸੀ ਇਹਨਾਂ ਸਾਰਿਆਂ ਨੂੰ ਲੈ ਕੇ ਅਤੇ ਉਹ ਜਾਂਦੇ ਰਹੇ ਇਹ ਦਰਿਆ ਨੂੰ ਕਾਲੀ ਲੈ ਗਏ ਕਾਲੀ ਲੈ ਗਏ ਠੀਕ ਆ ਉੱਥੇ ਜਾ ਕੇ ਉਹਨਾਂ ਦਰਿਆ 'ਤੇ ਅਤੇ ਉਹ ਖੁਸ਼ੀਆ ਬਹੁਤਾ ਜਵਾਨ ਸੀ ਉਹਨਾਂ ਪੱਟੋ ਦਾ ਵੱਡਿਆ ਇੱਥੋਂ ਉਹ ਡਿੱਗ ਪਿਆ ਅਤੇ ਮੁੜ ਕੇ ਬਾਗੂ ਨੂੰ ਸ਼ਹੀਦ ਕੀਤਾ ਠੀਕ ਆ ਜੀ ਫਿਰ ਪਿਓ ਨੇ ਮਾਰਤੀ ਛਾਲ ਦਰਿਆ 'ਚ ਆਹ ਸਤਲੁਜ ਜਿਹੜਾ ਦਰਿਆ ਸਤਲੁਜ ਹਾਂਜੀ ਜਿਹੜਾ ਗੰਡਾ ਸਿੰਘ ਤੋਂ ਪਾਕਿਸਤਾਨ ਇੰਟਰ ਹੁੰਦਾ ਇਹਦਾ ਨਹੀਂ ਮੈਨੂੰ ਪਤਾ ਗੰਡਾ ਸਿੰਘ ਤੋਂ ਆ ਤੇ ਸਤਲੁਜ ਦਰਿਆ ਦਰਿਆ ਸਤਲੁਜ ਬੂਹੇ ਦੇ ਕੋਲੋਂ ਲੰਘਦਾ ਹਾਂ ਉਹ ਬਾਬਲਪੁਰ ਦੇ ਕੋਲ ਉਧਰ ਤੇ ਬਾਬਲਪੁਰ ਦੇ ਕੋਲ ਹਾਂ ਉਹ ਠੀਕ ਆ ਜੀ ਤੇ ਉਹਦੇ ਵਿੱਚ ਛਾਲ ਮਾਰਤੀ ਪਿਓ ਨੇ ਦਰਿਆ ਵਗਦਾ ਠਾਠੀ ਸੀਗਾ ਅੱਛਾ ਤੇ ਪੁੱਤ ਵਿਚਾਰੇ ਵੱਡੇ ਗਏ ਸ਼ਹੀਦ ਹੋ ਗਏ ਤੇ ਬਾਪ ਨੇ ਆਪਣੀ ਜਾਨ ਬਖਸ਼ਣ ਵਾਸਤੇ ਵੀ ਦਰਿਆ ਵਿੱਚ ਦਰਿਆ ਛਾਲ ਲਾਤੀ ਵੀ ਡੋਬੀ ਜਾਵਾਂ ਹਾਂਜੀ ਉਹਨਾਂ ਵਿੱਚ ਵੜ ਕੇ ਫਿਰ ਬਰਸ਼ਨ ਪੁੰਨ ਪੁੰਨ ਓਹੋ ਉੱਥੇ ਉਹਨੂੰ ਮਾਰ ਸ਼ਹੀਦ ਦਰਿਆ ਦੇ ਵਿੱਚ ਸ਼ਹੀਦ ਕਰ ਦਿੱਤਾ ਸ਼ਹੀਦ ਕਰ ਠੀਕ ਆ ਜੀ ਇਹ ਉੱਥੇ ਸ਼ਹੀਦ ਕਰਕੇ ਵਾਪਸ ਹੋ ਗਿਆ ਜੀ ਨਵਾਬ ਨੂੰ ਭਾਲੋ ਹੁਣ ਵੱਡੇ ਨੂੰ ਇਹਨਾਂ ਅੱਛਾ ਉਹ ਬੁੜੀ ਇੱਕ ਆ ਗਈ ਉਹ ਬੁੜੀਆਂ ਵੀ ਭਾਲਦੀਆਂ ਸੀ ਉਦੋਂ ਇਹਨਾਂ ਦਾ ਜਵਾ ਬਹੁਤ ਸੀ ਉਦੋਂ ਉੱਥੇ ਗੁਜਰਾਂ ਦਾ ਠੀਕ ਆ ਅਤੇ ਉਹ ਬੁੜੀ ਸਿੱਖਣੀ ਸੀ ਉਹ ਆ ਗਈ ਅਤੇ ਉਹ ਭਾਲਦੀ ਫਿਰਦੀ ਉਹ ਵੇਖਦੀ ਫਿਰਦੀ ਸੀ ਜਦੋਂ ਅੰਦਰ ਵੜੀ ਤਾਂ ਉਹ ਨਵਾਬ ਅੱਗੇ ਲੁਕਿਆ ਸੀ ਤੂੜੀ ਵਾਲੇ ਅੰਦਰ ਤੂੜੀ ਵਾਲੇ ਅੰਦਰ ਅਤੇ ਆਹ ਡੱਬਾ ਦੋਵੇਂ ਪੈਸੇ ਨਾਲ ਭਰੀਆਂ ਸੀ ਉਹਦੀਆਂ ਬੱਧਾ ਸੀ ਅਮੀਰ ਤਰੀਨ ਬੰਦਾ ਸੀ ਅਮੀਰ ਤਰੀਨ ਸਰਦੇ ਸਹਿੰਦੇ ਸੀ ਸਹੀ ਸੌ ਸੌ ਕਿੱਲਾ ਜ਼ਮੀਨ ਦਾ ਸਾਡਾ ਅੱਛਾ ਇੱਧਰ ਆਣ ਕੇ ਮਰਲੇ ਦੇ ਮਾਲਕ ਨਹੀਂ ਸੀ ਰਹਿ ਗਏ ਇਹ ਫਿਰ ਲੱਖਾਂ ਤੋਂ ਕੱਖ ਹੋ ਗਿਆ ਤੁਹਾਡਾ ਕੱਖ ਹੋ ਗਿਆ ਮੈਂ ਨਾ ਸਾਨੂੰ ਤਾਂ ਗਰੀਫੀਆਂ ਨੇ ਉੱਠਣ ਹੀ ਨਹੀਂ ਦਿੱਤਾ ਅੱਛਾ ਅਮਾਨ ਨਾਲ ਜਾਇਦਾਦ ਤੋਂ ਬਗੈਰ ਕਾਹਦਾ ਮਿਹਨਤ ਕਰ ਕਰਕੇ ਖਾਣੀ ਚਲੋ ਸਹੀ ਅੱਲਾ ਬਸ ਮਾਫ ਕਰੇ ਜੀ ਉਹ ਵੇੜਾ ਜਿਹੜਾ ਸੀ ਨਾ ਬੜਾ ਮਾੜਾ ਸੀ ਅੱਛਾ ਨਵਾਬ ਸੀ ਲੁਕਿਆ ਤੂੜੀ ਵਾਲੇ ਅੰਦਰ ਤੇ ਬੁੜੀ ਵੇਖਣ ਗਈ ਤੇ ਬੁੜੀ ਨੇ ਦੇਖ ਕੇ ਤੇ ਨਵਾਬ ਨੂੰ ਆਂਦੀ ਵੀ ਨਿਕਲਿਆ ਮੈਂ ਦੱਸਦੀ ਨਹੀਂ ਉਹਨੇ ਕਿਹਾ ਤੂੰ ਦੱਸੀ ਨਾ ਆ ਲੈ ਲਾ ਪੈਸੇ ਸਾਰੇ ਮੇਰੇ ਕੋਲ ਸਰ ਦੇ ਬੰਦੇ ਸੀਗੇ ਪੈਸੇ ਸਾਰੇ ਦੋ ਡੱਬਾ ਵਾਲੇ ਉਹਨੂੰ ਦੇ ਤੇ ਉਹ ਵੀ ਲੈ ਗਈ ਤੇ ਜਾ ਕੇ ਉਹਨਾਂ ਨੂੰ ਦੱਸਤਾ ਸੱਖਾਂ ਨੂੰ ਤੂੜੀ ਵਾਲੇ ਅੰਦਰ ਲੁਕਿਆ ਪੈਸੇ ਵੀ ਲੈ ਲੈ ਪੈਸੇ ਵੀ ਲੈ ਵਾਦਾ ਜਿਹੜਾ ਕੀਤਾ ਵਾਦੇ ਤੋਂ ਹੀ ਮੁੱਕਰ ਗਈ ਬੀਬੀ ਠੀਕ ਆ ਉਹ ਫਿਰ ਦੱਸਦੇ ਬੁੜੀਆਂ ਜਿਹੜੀਆਂ ਮਗਰੋਂ ਆਈਆਂ ਸਾਡੀਆਂ ਹਾਂਜੀ ਉਹਨਾਂ ਤੇ ਉਹਦਾ ਟੱਬਰ ਵੀ ਤੇ ਉਹਦੀਆਂ ਦਰਾਣੀਆਂ ਜਰਾਣੀਆਂ ਵੀ ਸੀਗੀਆਂ ਉਹਨੇ ਆਣ ਕੇ ਦੱਸਿਆ ਵੀ ਨਵਾਬ ਨੂੰ ਫਿਰ ਉਸ ਵਿਹੜੇ 'ਚ ਨਾ ਕੁਤਰਾ ਕੁਤਰਾ ਉਹਨਾਂ ਦਾ ਕੀਤਾ ਅਤੇ ਗੇਟੇ ਗੇਟੇ ਲਹੂ ਸੀ ਉਹ ਪੰਜ ਸਿਰ ਕੱਚਾ ਤੋਲਦਾ ਘਿਓ ਪੀ ਜਾਂਦਾ ਸੀ ਖੜੇ ਖੜੇ ਇੰਨਾ ਜਵਾਨ ਸੀ ਏਡੇ ਏਡੇ ਜਵਾਨ ਸੀ ਬਾਬਾ ਨਵਾਬ ਉਹ ਜਿਹੜਾ ਨਵਾਬ ਖੁਸ਼ੀਆ ਬਾਗੂ ਸਾਡੇ ਵੀ ਮੇਰਾ ਚਾਚਾ ਵੀ ਇਹ ਸਾਰੇ ਉੱਥੇ ਸ਼ਹੀਦ ਹੋਏ ਬਜ਼ੁਰਗ ਹਾਂ ਨਹੀਂ ਮੇਰੇ ਸਾਡੇ ਤਾਂ ਨਹੀਂ ਹੋਏ ਤੁਹਾਡੇ ਚਾਚਾ ਜੀ ਆ ਗਏ ਉਹ ਆ ਗਏ ਸੀ ਇੱਥੇ ਆ ਕੇ ਫੌਤ ਹੋਏ ਉਹ ਅੱਛਾ ਤੇ ਇਹ ਸ਼ਹੀਦ ਹੋ ਗਏ ਸਾਰੇ ਠੀਕ ਆ ਫਿਰ ਉਸ ਤੋਂ ਅੱਗੇ ਇਹ ਬਜ਼ੁਰਗ ਜਿਹੜੇ ਸੀ ਤੁਹਾਡੇ ਬਜ਼ੁਰਗ ਉਹ ਤਾਂ ਪਿੱਛੇ ਨਵਾਬ ਹੋਣੀ ਵਿਚਾਰੇ ਸ਼ਹੀਦ ਹੋ ਗਏ ਸ਼ਹੀਦ ਹੋ ਗਏ ਤੇ ਪਿੱਛੇ ਹੁਣ ਤੁਸੀਂ ਕੀ ਉਹਨਾਂ ਨੂੰ ਉਡੀਕਦੇ ਆ ਅੱਛਾ ਤੇ ਇਦਾਂ ਦੇ ਹਾਲਾਤ ਹੋਏ ਜਦੋਂ ਅਸੀਂ ਸਾਡੇ ਸੀਗੇ ਮੇਰੇ ਨਾਨਕਿਆਂ ਦੇ ਇੱਕ ਮੇਰੇ ਤਾਈ ਦੀ ਧੀ ਸੀ ਇੱਕ ਸੀ ਇੱਧਰ ਲੋਧੀ ਵਾਲੇ ਇੱਕ ਸੀ ਇੱਧਰ ਕੋਕਰੀ ਉਹਨਾਂ ਦੀਆਂ ਉੱਧਰ ਉਦੋਂ ਸੋਨੇ ਸਸਤੇ ਸੀ ਦੂਜੀਆਂ ਵੀ ਸਸਤੀਆਂ ਸੀ ਟੂੰਬਾਂ ਸਾਰੀਆਂ ਸਾਡੇ ਕੋਲ ਰੱਖੀਆਂ ਸੀ ਇੱਕ ਗੱਟੂ ਸੋਨੇ ਦਾ ਇੱਕ ਚਾਂਦੀ ਦਾ ਇਹ ਜਿਹੜਾ ਮੇਲਕ ਦੇ ਕੋਲ ਦੀ ਸੀ ਨੰਗੇ ਨੇ ਰਾਤ ਨੂੰ ਹਾਂਜੀ ਉਹ ਬਾਵੇ ਦਾ ਪੁੱਤ ਸੀ ਮੈਨੂੰ ਸ਼ੱਕ ਉਹਦੇ ਨਾਂ ਸੀ ਕੈਲਾ ਉਹਦਾ ਵੀ ਮੈਨੂੰ ਚੇਤਾ ਵੱਡੇ ਨਾਲ ਸਦਾਗਰ ਛੋਟੇ ਨਾਲ ਸੀ ਫੁੰਮਣ ਉਹ ਇੱਕ ਹੈਗਾ ਦੂਏ ਉਹ ਕਿਹੜੇ ਜਿਹੜੇ ਤੁਸੀਂ ਨਾਮ ਲੈ ਰਹੇ ਕਿਹੜੇ ਪਿੰਡ ਦੇ ਸੀ ਇਹ ਉਹ ਮਿਲਕ ਦੇ ਸੀ ਮਿਲਕ ਦੇ ਮੇਲ ਸਰਦਾਰ ਸੀ ਇਹ ਹਾਂ ਸਿੱਖ ਸੀ ਸਿੱਖ ਅੱਛਾ ਅਤੇ ਇਹਨਾਂ ਦੇ ਘਰ ਉਹ ਨਾਲ ਸਾਡੇ ਛੱਡਣ ਆਉਂਦਾ ਸੀ ਉਹ ਕੱਲ੍ਹ ਕੈਲਾ ਅੱਛਾ ਜੀ ਉਹ ਮੇਰੇ ਚਾਚੇ ਨੇ ਕਿਹਾ ਵੀ ਇੱਕ ਨਿਜ਼ਾਮ ਦੀ ਨਾਲ ਗੱਟੂ ਤੂੰ ਚੱਕ ਲਾ ਤੂੰਬਾ ਦਾ ਇੱਕ ਇਹਨੂੰ ਕੈਲੇ ਨੂੰ ਚੁਕਾ ਦੇ ਇਹਨਾਂ ਨੇ ਉਹ ਇਮਾਨਦਾਰ ਬੰਦਾ ਸੀ ਸਾਰੇ ਉਹਦਾ ਪਿਓ ਵੀ ਇਮਾਨਦਾਰ ਠੀਕ ਆ ਸਾਡੇ ਨਾਲ ਬੜਾ ਬੜਾ ਮਹਿਸੂਸ ਅਤੇ ਵੀ ਇਹਨਾਂ ਦੇ ਘਰ ਰੱਖਿਆ ਆਪਣੀ ਹਿੱਲ ਜੁੱਲ ਆ ਜਦੋਂ ਆ ਕੇ ਇਹਨਾਂ ਕੋਲ ਲੈ ਲਾ ਦੇ ਦੇਣੀ ਇਹਨਾਂ ਨੇ ਉਹਨਾਂ ਕਿਹਾ ਲੈ ਲਿਆ ਜਦੋਂ ਵੀ ਆ ਕੇ ਲੈ ਲਿਆ ਬਸ ਉਹ ਵੀ ਰਹਿ ਗਏ ਸਭ ਫਿਰ ਬਜ਼ੁਰਗ ਗਏ ਲੈਣ ਨਾ ਅਸੀਂ ਖਤ ਅਸੀਂ ਕਹਿੰਦੇ ਰਹੇ ਉਹਨਾਂ ਨੂੰ ਖਤ ਪਾ ਦਿਓ ਉਹਨਾਂ ਨੂੰ ਤਾਂ ਪਤਾ ਨਹੀਂ ਆਪਣਾ ਕਿੱਥੇ ਉਹ ਹਾਂਜੀ
ਆਪਾਂ ਨੂੰ ਪਤਾ ਆਪਣੇ ਪਤਾ ਤੁਸੀਂ ਫਿਰ ਖਤ ਪਾਇਆ ਕੁਛ ਨਹੀਂ ਕੀਤਾ ਉਹਨਾਂ ਕਿਹਾ ਜਿੱਥੇ ਬਾਕੀ ਸਮਾਨ ਗਿਆ ਇਹ ਵੀ ਜਾਣ ਦੇ ਉਹ ਨਹੀਂ ਫਿਰ ਲੈ ਨਾ ਗਏ ਨਾ ਅਗਰ ਹੁਣ ਤੁਹਾਡੇ ਉਸ ਪਿੰਡ ਦੇ ਬੰਦੇ ਜਾਂ ਉਹਨਾਂ ਦੇ ਪੋਤੇ ਜਾਂ ਬੱਚੇ ਰਾਬਤਾ ਤੁਹਾਡੇ ਨਾਲ ਕਰਨ ਤੇ ਤੁਸੀਂ ਚਾਹੁੰਦੇ ਰਾਬਤਾ ਕਰਨ ਕਿਉਂਕਿ ਵਕਤ ਤਾਂ ਉਹ ਜਿਹੜਾ ਗੁਜ਼ਰ ਗਿਆ ਲੈਣ ਦੇਣ ਦਾ ਖਤਮ ਖਤਮ ਲੇਕਿਨ ਤੁਸੀਂ ਦੱਸਦੇ ਕਿ ਸਾਡੇ ਉਹਨਾਂ ਨਾਲ ਤਲਕਾਤ ਬੜੇ ਚੰਗੇ ਸੀ ਤਲਕਾਤ ਉਹਨਾਂ ਨੇ ਕਿਹਾ ਸੀ ਵਾਪਸ ਵੀ ਲੈ ਲਿਓ ਹਾਂ ਉਹਨਾਂ ਕਿਹਾ ਸੀ ਉਹਨਾਂ ਦੇ ਵਿੱਚੋਂ ਸੌਦਾਗਰ ਵੀ ਮਰ ਗਿਆ ਅੱਛਾ ਤੇ ਛੋਟਾ ਸੀ ਕੇਲਾ ਉਹ ਵੀ ਮਰ ਗਿਆ ਜਿਹੜਾ ਲੈ ਕੇ ਅੰਦਰ ਰੱਖੇ ਜਿਹਨੇ ਲਿਜਾ ਕੇ ਅੱਛਾ ਤੇ ਉਦੋਂ ਛੋਟਾ ਸੀ ਫੁੰਮਣ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਮਰ ਗਿਆ ਇਹ ਆਪਣੇ ਨਾ ਰਸ਼ੀਦ ਉਹਦੇ ਮੁੰਡੇ ਕੋਲ ਇੱਦਾਂ ਦੀ ਵੀਡੀਓਜ਼ ਆ ਉਹਦੇ ਕੋਲ ਵੀ ਆਹੋ ਉਹਦੀ ਵੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਪਿੰਡ ਦੀ ਹਾਂ ਤੇ ਉਹ ਆਉਂਦਾ ਸੀ ਤੇਰੀ ਗੱਲ ਕਰਾਊਂ ਉਹਦੇ ਨਾਲ ਕਹਿੰਦੇ ਨਾ ਤੇ ਉਹ ਫਿਰ ਨਾ ਉਹਦਾ ਜੋੜ ਜੁੜਿਆ ਨਾ ਮੇਰਾ ਅੱਛਾ ਤੇ ਨੰਬਰ ਉਹ ਕਦੇ ਕਿਸੇ ਦਾ ਲੱਗ ਜਾਂਦਾ ਉਹਦੇ ਕੋਲ ਕਦੇ ਕਿਸੇ ਦਾ ਇੱਕੋ ਹੀ ਆ ਉਹਨਾਂ 'ਚੋਂ ਬਾਕੀ ਉਹ ਫੋਤ ਹੋ ਗਿਆ ਠੀਕ ਇਹ ਉਹ ਤੋਂ ਛੋਟਾ ਸੀ ਬਿੱਲਾ ਉਹਨਾਂ ਦਾ ਭਰਾ ਸੀ ਅੱਲਾ ਜਿਹੜੇ ਉਹ ਮਰ ਗਿਆ ਕਹੇਗਾ ਅਤੇ ਇੱਦਾਂ ਕਰਕੇ ਫਿਰ ਸਾਡੀ ਗੱਲ ਨਹੀਂ ਹੋਈ ਅਤੇ ਉੱਦਾਂ ਜੇ ਉਹ ਪੁੰਮਣ ਜੀ ਦਾ ਆਵੇ ਤਾਂ ਉਹਨੂੰ ਮੈਂ ਪਿਛਲੇ ਨਾ ਉਹਦੇ ਪਿਓ ਦਾ ਸਾਰਾ ਦੱਸਾਂ ਸ਼ਾਇਦ ਉਹਦੇ ਅਕਲ ਆ ਜਾਵੇ ਤੁਸੀਂ ਚੀਚਾ ਵਤਨੀ ਆ ਗਏ ਚੀਚਾ ਵਤਨੀ ਤੋਂ ਆ ਕੇ ਫਿਰ ਕਿਸ ਪਿੰਡ ਵਿੱਚ ਆਏ ਫਿਰ ਅਸੀਂ 47 ਆ ਗਏ 46 'ਚ ਜਿੱਥੋਂ ਦੇ ਮਨੀਰ ਅਜ਼ਹਰ ਆ ਮਨੀਰ ਅਜ਼ਹਰ ਇਹਦੇ ਰਿਸ਼ਤੇਦਾਰ ਸੀ ਸਾਡੇ ਵਿੱਚ ਅੱਛਾ ਜੀ ਉਹ ਤਾਂ ਇਹ ਲੈ ਗਏ ਉਹਨਾਂ ਨੂੰ ਇਹ ਇੱਥੋਂ ਦੇ ਰਹਿਣੇ ਵਾਲੇ ਸੀ ਪਹਿਲੇ ਦੇ ਹੀ ਪਹਿਲੇ ਦੇ ਬਾਹਰ ਦੇ ਪਹਿਲੇ ਵਾਸੀ ਸੀ ਉੱਥੋਂ ਨਹੀਂ ਉੱਧਰੋਂ ਹੀ ਆਏ ਸੀ ਵੀ ਅਤੇ ਆਏ ਪਹਿਲਾਂ ਪਹਿਲੇ ਆ ਗਏ ਨਾ ਠੀਕ ਆ ਅਤੇ 50 ਸੀ ਆਪਣੇ ਆ ਕੌੜਿਆਂ ਦੀਆਂ ਰਿਸ਼ਤੇਦਾਰੀਆਂ ਠੀਕ ਆ ਜੀ ਇਹ 50 ਇਹਨਾਂ ਨੂੰ ਲੈ ਗਏ ਤੁਹਾਨੂੰ ਫਿਰ ਕਿਵੇਂ ਚੁਰੰਜਾ 'ਚ ਸੰਭਾਲਿਆ ਸਾਨੂੰ ਤਾਂ ਦੱਸਦਾ ਨਾ ਅਸੀਂ ਰੋਲਦੇ ਰਹੇ ਉੱਥੇ ਟਿੱਬਿਆਂ 'ਚ 46 ਆਇਆ 'ਚ ਠੀਕ ਆ ਜੀ ਅਤੇ ਇਹ ਆਪਦੇ ਟਾਂਗੇ ਲੱਗ ਗਏ ਦੋਵੇਂ ਜੱਟ ਵੀ ਅਤੇ ਦੂਏ ਇਹ ਜੱਟ ਵੀ ਸਾਨੂੰ ਨਹੀਂ ਪੁੱਛਿਆ ਕਿਸੇ ਸਾਡੇ ਨਾ ਸਾਡੀ ਸਕੀਰੀ ਸੀ ਕਿਸੇ ਤੁਹਾਡੇ ਕੋਲ ਮਹੀਆਂ ਨਹੀਂ ਨਾ ਸੀ ਉਦੋਂ ਆਹੋ ਤੁਸੀਂ ਮਹੀਆਂ ਲੱਭਦੇ ਰਹੇ ਸਾਨੂੰ ਇਹਨਾਂ ਗੁਜਰਾਂ ਨੂੰ ਮਾਸ਼ਾਅੱਲਾ ਮਹੀਆਂ ਨਾਲ ਪਿਆਰ ਮੁਹੱਬਤ ਬੜਾ ਦੇਰ ਦਾ ਸ਼ੁਰੂ ਤੋਂ ਚਲੋ ਬੜੀ ਗੱਲ ਆ ਫਿਰ ਤੁਸੀਂ ਕਿੰਨੇ ਸਾਲ ਬਾਅਦ 54 'ਚ ਆਏ 54 'ਚ ਨਹੀਂ ਸਾਲ ਨਹੀਂ ਉੱਥੇ ਅਸੀਂ ਇਕੱਠੇ ਪਤਾ ਨਹੀਂ 2 ਮਹੀਨੇ ਕਿ 3 ਮਹੀਨੇ 47 ਦੇ ਟਿੱਬਿਆਂ 'ਚ ਠੀਕ ਆ ਜੀ ਫਿਰ ਅਸੀਂ ਆ ਗਏ 54 ਉਦੋਂ ਵਿਹਲੀ ਪਈ ਸਾਰੀ ਕੋਈ ਨਹੀਂ ਸੀ ਇੱਥੇ ਅਤੇ ਤੁਹਾਨੂੰ ਜਦੋਂ ਤੁਸੀਂ ਉੱਥੇ ਆਏ ਖਾਣ ਪੀਣ ਦਾ ਕਿੱਥੋਂ ਮਿਲਦਾ ਸੀ ਸਮਾਨ ਮਿਲ ਜਾਂਦਾ ਸੀ ਕੋਈ ਕਿਤੋਂ ਨਹੀਂ ਮਿਲਦਾ 53 'ਚ ਲੈ ਜਾਣੇ ਮੇਰੇ ਤਾਏ ਦੇ ਪੁੱਤ ਸੀਗੇ ਅੱਛਾ ਜੀ ਇਹ ਕੁਝ ਗਜੇ ਫੜ ਕੇ ਲੱਸੀ ਉੱਥੋਂ ਲਿਆਉਣੀ ਜੰਗਲੀਆਂ ਕੋਲ ਰੋਟੀਆਂ ਉੱਥੋਂ ਲਿਆਉਣੀਆਂ ਤੰਦੂਰ 'ਤੇ ਲਾਈਆਂ ਵਿਚਾਰੀਆਂ ਨੇ ਉਹਨਾਂ ਨੇ ਘਿਓ ਦੇ ਪਰੌਠੇ ਪਕਾ ਦੇਣੇ ਉਹ ਖਾ ਲੈਣੇ ਸਵੇਰ ਨੂੰ ਸ਼ਾਮ ਨੂੰ ਇੱਦਾਂ ਲਿਆ ਕੇ ਜਾ ਤੁਸੀਂ ਦੇਖੋ ਗੁਜ਼ਾਰਾ ਕਰਦੇ ਰਹੇ ਕਿ ਇਹ ਬਜ਼ੁਰਗ ਕਿੰਨੇ ਅਮੀਰ ਸੀ ਹਾਂ ਇਹਨਾਂ ਕੋਲ ਥੈਲੇ ਗੱਟੂ ਭਰੇ ਸੋਨੇ ਦੇ ਸੀ ਚਾਂਦੀ ਦੇ ਸੀ ਲੇਕਿਨ ਜਦੋਂ ਇਹਨਾਂ ਨੇ ਉਜਾੜਾ ਪਿਆ ਪੰਜਾਬ ਦਾ ਬਟਵਾਰਾ ਹੋਇਆ ਪੰਜਾਬ ਦੇ ਟੋਟੇ ਹੋਏ ਇਹਨਾਂ ਬਜ਼ੁਰਗਾਂ 'ਤੇ ਬੜੇ ਦਿਨ ਔਖੇ ਸੀ ਲੇਕਿਨ ਇਹਨਾਂ ਬਜ਼ੁਰਗਾਂ ਨੇ ਬਗੈਰ ਕਿਸੇ ਪਰਵਾਹ ਬਗੈਰ ਲਾਲਚ ਤੋਂ ਲਹਿੰਦੇ ਪੰਜਾਬ ਆਏ ਉਹਨਾਂ ਦਿਨ ਨਹੀਂ ਇਹਨਾਂ ਨੂੰ ਭੁੱਲਦੇ ਬਜ਼ੁਰਗਾਂ ਨੂੰ ਕਿ ਜਦੋਂ ਰਾਹ ਵਿੱਚ ਇਹਨਾਂ ਨਾਲ ਜ਼ਿਆਦਤੀਆਂ ਹੋਈਆਂ ਇਹਨਾਂ ਬਜ਼ੁਰਗਾਂ ਨੇ ਨਾਲ ਇਹਨਾਂ ਦੇ ਸਾਹਮਣੇ ਬਜ਼ੁਰਗਾਂ ਦੇ ਉਹ ਵੇਲਾ ਕਹਿੰਦੇ ਪੁੱਤਰ ਉਹ ਦੱਸਿਆ ਕਿ ਦਰਿਆ ਦੇ ਵਿੱਚ ਵੀ ਕੁਛ ਸਰਦਾਰ ਇਹਨਾਂ ਦੇ ਰਿਸ਼ਤੇਦਾਰ ਨੂੰ ਐਸੇ ਪਏ ਕਿ ਉਹਨਾਂ ਨੇ ਇਕੱਲਾ ਇਕੱਲਾ ਟੋਟਾ ਨਵਾਬ ਨੂੰ ਵਿਹੜੇ ਵਿੱਚ ਸ਼ਹੀਦ ਕੀਤਾ ਇਹ ਬਜ਼ੁਰਗਾਂ ਦੀ ਹਿੰਮਤ ਆ ਜਿਹੜੇ ਬੇਘਰਾਂ ਤੋਂ ਮਹੱਲਾਂ ਤੋਂ ਬੇਘਰ ਹੋਏ ਫਿਰ ਵੀ ਅੱਲਾਹ ਤਾਲਾ ਨੇ ਇਹਨਾਂ ਨੂੰ ਅੱਜ ਦਿਨ ਬੜੇ ਅੱਛੇ ਵਿਖਾ ਦਿੱਤੇ ਮੈਂ ਨਾ ਵੀ ਉਹ ਜਦੋਂ ਉੱਥੋਂ ਤੁਰ ਪਿਆ ਨਾ ਕਾਫਲਾ ਸਾਡਾ ਹਾਂਜੀ ਲਾਸ਼ਾਂ ਸੱਜਰੀਆਂ ਮਨ ਲਹੂ ਵਹਿੰਦੇ ਅਤੇ ਨਲੀ ਦੇ ਵਿੱਚ ਉਹ ਅਤੇ ਆਹ ਸੁੱਕੀਆਂ ਪਈਆਂ ਜ਼ਬਾਨਾਂ ਅਤੇ ਉਹ ਬੁੱਕ ਭਰ ਉਹ ਪੀਂਦੇ ਆਏ ਸਾਰੇ ਬਿਮਾਰ ਤਾਂ ਬਹੁਤ ਦੁਨੀਆਂ ਹੋਈ ਇਹ ਮੈਂ ਪਹਿਲੇ ਵੀ ਸੁਣਿਆ ਕਿ ਕੁਛ ਨਹੀਂ ਖਾਣ ਪੀਣ ਨੂੰ ਲੱਭਿਆ ਹਾਂ ਬਾਜ਼ ਲੋਕ ਵਿਚਾਰੇ ਇਹ ਪਾਣੀ ਦਾ ਮਿਕਸ ਕੀਤਾ ਹੋਇਆ ਖੂਨ ਦਾ ਪੀਤਾ ਤੇ ਉਹ ਇਸ ਵਜ੍ਹਾ ਨਾਲ ਮਰ ਗਿਆ ਇਦਾਂ ਹੀ ਇਦਾਂ ਕਿਉਂਕਿ ਇਹ ਤੁਸੀਂ ਮੈਂ ਸੁਣਿਆ ਸੀ ਲੋਕਾਂ ਕੋ ਅੱਜ ਤੁਸੀਂ ਮੈਨੂੰ ਖੁਦ ਦੱਸ ਰਹੇ ਆ ਕਿ ਬੇਟਾ ਇਹ ਅਸੀਂ ਆਪ ਮੰਦਰ ਦੇਖਿਆ ਹਜੇ ਅਸੀਂ ਇੰਨਾ ਅੱਲਾ ਦਾ ਆਸਾਨ ਆ ਵੀ ਅਸੀਂ ਕਾਫਲੇ 'ਚ ਨਹੀਂ ਵੜੇ ਦੋਵੇਂ ਚੱਕ ਉਵੇਂ ਅਮਨ ਅਮਾਨ ਇੱਥੇ ਅਸੀਂ ਚੀਜ਼ਾਂ ਨਹੀਂ ਪਾਉਂਦੇ ਕਾਫਲੇ ਦੇ ਵਿੱਚ ਕਿਆ ਵੰਡ ਵੰਡਾਂਗਾ ਹੋਇਆ ਕਾਫਲਾ 3-3 ਮਹੀਨੇ 2-2 ਮਹੀਨੇ ਉੱਥੇ ਬਿਮਾਰ ਹੋ ਕੇ
बीमार जिहड़ा बंदा उहनूं वी काफले तुर पैणा, छड्या होणा किथे लिजाण चक्क के, हाँ जी, ना कोई दुआ दा दारू उत्थे, मगरों मर जांदा उह, कोई मरिया छड दित्ता, कोई ओदां ही छड्या, इदां दा बहुत मंजर होण लग रिहा। ਹੁਣ ਤੁਸੀਂ 54-12 ਵਿੱਚ ਰਹਿੰਦੇ ਹੋ, ਹਾਂਜੀ ਹਾਂ, ਤੁਹਾਡਾ ਪਿੰਡ ਵੇਖਣ ਨੂੰ ਦਿਲ ਕਰਦਾ ਅਗਰ ਕੋਈ ਐਸਾ ਹਾਲਾਤ ਬਣ ਜਾਣ ਜਾਂ ਤੁਹਾਨੂੰ ਕੋਈ ਚੜ੍ਹਦੇ ਪੰਜਾਬ ਤੋਂ ਕੋਈ ਬੰਦਾ ਸੱਦਦਾ ਕਿ ਆ ਜਾਓ ਵੈਲਕਮ ਤੁਹਾਡੇ ਪਿੰਡ ਵਿੱਚ ਅਸੀਂ ਕਰਦੇ ਹਾਂ, ਤੁਹਾਡਾ ਦਿਲ ਕਰੇਗਾ? ਬਿਲਕੁਲ, ਸਾਡਾ ਤਾਂ ਹਰ ਵਕਤ ਕਰਦਾ ਵੀ, ਜੇ ਇਹ ਵੀ ਜਾਣ ਦੇਣ ਸਾਨੂੰ। ਪਿੰਡ ਯਾਦ ਆਉਂਦਾ? ਹਾਂ, ਪਿੰਡ ਯਾਦ ਆਉਂਦਾ ਸਾਨੂੰ। ਤੁਸੀਂ ਬਿਲਕੁਲ ਮਾਲੂਮਾਤ ਲਵੋ ਤੇ ਰਾਬਤਾ ਕਰੋ, ਅਸੀਂ ਵੀ ਰਾਬਤਾ ਹੁਣ ਤੁਹਾਡਾ ਕਰਵਾ ਰਹੇ ਹਾਂ ਉਹ ਪਿੰਡਾਂ ਦੇ ਨਾਲ, ਤਾਂ ਕਿ ਪੰਜਾਬੀਆਂ ਦਾ ਜਿਹੜਾ ਪਿਆਰ ਟੁੱਟਿਆ ਸੀ ਅਸੀਂ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਸਾਡੀ ਇੱਕ ਜ਼ਬਾਨ ਆ, ਇੱਕ ਸਾਡਾ ਕਲਚਰ ਆ, ਇੱਕ ਸਾਡੀ ਤਹਿਜ਼ੀਬ ਆ, ਇੱਕੋ ਹੀ ਸਾਡੀ ਸਕਾਫਤ ਆ, ਜਿਹੜੇ ਸਾਡੇ ਮਜ਼ਹਬ ਧਰਮ ਉਹ ਜ਼ਰੂਰ ਅਲੈਦਾ, ਲੇਕਿਨ ਮੁਹੱਬਤ ਜਿਹੜੀ ਆ ਉਹ ਇੱਕ ਆ, ਹਮੇਸ਼ਾ ਜ਼ਿੰਦਾ ਰੱਖਦੀ ਮੁਹੱਬਤ ਤੇ ਮੁਸਕਰਾਹਟ, ਤੇ ਮੁਸਕਰਾਹਟ ਜਦੋਂ ਹੋਵੇ ਤੇ ਇਨਸਾਨ ਦੀ ਚਾਹਤ ਖੁਦ ਬਖੁਦ ਵੱਧ ਜਾਂਦੀ ਹੈ, ਵੱਧ ਜਾਂਦੀ, ਬਿਲਕੁਲ ਬਿਲਕੁਲ। ਤੇ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਪਿੰਡ ਦੇ ਰਾਬਤੇ ਦੇ ਨਾਲ ਤੁਹਾਡੇ ਕਿਸੇ ਪਿੰਡ ਦੇ ਬੰਦੇ ਦੀ ਮੈਨੂੰ ਕਾਲ ਆਏ, ਮੈਂ ਤੁਹਾਡਾ ਰਾਬਤਾ ਜ਼ਰੂਰ ਕਰਾਊਂਗਾ। ਚਲੋ, ਸਹੀ ਹੈ। ਹੁਣ ਤੁਸੀਂ ਇਹ ਮੈਨੂੰ ਦੱਸੋ ਕਿ ਬਿਲਕੁਲ ਇੱਥੇ ਅਮਨੋ ਅਮਾਨ ਵਿੱਚ ਰਹਿੰਦੇ ਆ? ਇੱਦਾਂ ਤਾਂ ਅਮਨ ਅਮਾਨ ਚ ਅੱਲਾ ਦਾ ਕਰਸਾ ਬੜਾ, ਇਹੀ ਪੁੱਛਣਾ ਚਾਹੁੰਦਾ ਮੈਂ, ਰੱਬ ਟਿੱਕੀ ਬਹੁਤ ਥੋੜ੍ਹੀ ਦਿੰਦਾ, ਖਾਧੀ ਜਾਂਦੇ ਆ ਜਾਣਿਆ, ਜਿਹੜਾ ਕੰਮ ਪਿੱਛੇ ਉਹ ਸਾਡੇ ਕੋਲ ਇੱਥੇ ਨਹੀਂ ਬਣਿਆ ਕੋਈ ਵੀ, ਨਾ ਜਾਇਆ ਤਾਂ ਸਾਫ਼ ਜ਼ਾਹਰ ਹੈ ਜੀ, ਤੁਸੀਂ ਉੱਥੇ ਲੱਖਾਂ ਪਤੀ ਸੀ, ਹਾਂ, ਇੱਥੇ ਆ ਕੇ ਕੱਖ ਪਤੀ ਹੋ ਗਏ, ਕੱਖ ਇੱਦਾਂ ਹੀ ਹੈ ਜੀ ਬਜ਼ੁਰਗ, ਇੱਦਾਂ ਇੱਦਾਂ, ਕਿਉਂਕਿ ਤੁਸੀਂ ਇੱਕ ਪਿੰਡ ਦੇ ਬੰਦੇ ਸੀ, ਹਾਂ, ਇੱਦਾਂ ਅਸੀਂ ਨਹੀਂ, ਪਾਸੇ ਵਾਲਿਆਂ ਕੋਲ ਸੁਣ ਲਓ, ਇਹ ਵੀ ਇਹਨੂੰ ਸਾਰਾ ਪਤਾ ਇਹਨੂੰ ਵੀ, ਸਹੀ ਜੀ, ਅਤੇ ਸਾਰਿਆਂ ਨੂੰ ਪਤਾ ਵੀ ਇਹ ਪਿੱਛੇ ਇੱਦਾਂ ਸੀ, ਅਸੀਂ ਜੇ ਕਰਦੇ ਤਾਂ ਅਗਲਾ ਕਹਿੰਦਾ ਮੇਰਾ ਮਿੱਠੂ ਵਾਲੀ ਗੱਲ ਹੈ, ਵੀ ਇਹ ਇੱਦਾਂ ਦੇ ਹੁੰਦੇ ਤੇ ਇਹਨਾਂ ਨੂੰ ਕੋਈ ਮਿਲਦਾ ਨਾ ਇੱਥੋਂ। ਹਾਂਜੀ, ਲਓ ਜੀ, ਅੱਜ ਦੀ ਬੈਠਕ 54-12 ਵਿੱਚ ਹੋਈ ਸਾਡੀ, ਐਸੇ ਦੋ ਬਜ਼ੁਰਗ ਮਿਲੇ ਜਿਹਨਾਂ ਦਾ ਜ਼ਿਲ੍ਹਾ ਫਿਰੋਜ਼ਪੁਰ ਸੀ, ਤਹਿਸੀਲ ਇਹਨਾਂ ਦੀ ਜ਼ੀਰਾ ਸੀ, ਬਜ਼ੁਰਗ ਦੋਨੋਂ ਇਹੀ ਕਹਿ ਰਹੇ ਆ ਪਿੰਡ ਸਾਨੂੰ ਹਮੇਸ਼ਾ ਯਾਦ ਆਉਂਦਾ, ਪਿੰਡ ਕਦੀ ਸੁਖਨੇ 'ਚ ਵੀ ਆਇਆ? ਪਹਿਲਾਂ ਤਾਂ ਬਹੁਤ ਆਉਂਦੇ ਰਹੇ, ਹੁਣ ਸੁਪਨੇ ਕੀ ਕਰਨ, ਸੁਪਨੇ ਵੀ ਹਟ ਗਏ, ਕਿਉਂਕਿ ਸੁਪਨਿਆਂ ਦੀਆਂ ਉਮੀਦਾਂ ਤੁਹਾਡੀਆਂ ਟੁੱਟ ਗਈਆਂ। ਠੂਠਾ ਭੰਨ ਤਕਦੀਰ ਨੇ ਚੂਰ ਕੀਤਾ ਸਾਡੇ ਤੋਂ ਕੀਮਤ ਲੈ ਲਾ ਮੱਟਦੀ ਜੀ, ਇਹ ਤਕਦੀਰ ਅੱਲਾ ਦੀ ਕੌਣ ਮੋੜੇ, ਇਹ ਪਹਾੜ ਪਲੱਟਦੀ ਜੀ, ਮੂਸਾ ਭੱਜ ਕਤੂਰ ਤੇ ਚੂਰ ਹੋਇਆ, ਤਕਦੀਰ ਨਬੀਆਂ ਤੋਂ ਨਾ ਹਟਦੀ ਜੀ, ਸਲੇਮਾਨ ਪਠਿਆਰਾਂ ਦਾ ਭੱਠ ਝੋਕੇ, ਤਕਦੀਰ ਪਕੰਬਰੋਂ ਨਾ ਹਟਦੀ ਜੀ, ਮੇਰੇ ਨਬੀ ਪਾਕ ਦਾ ਦੰਦ ਸ਼ਹੀਦ ਹੋਇਆ, ਜੂਸ ਵਜਿਆਂ ਸਜਾਦਿਆਂ ਨੂੰ ਤਕਦੀਰ ਖੂਹੇ ਵਿੱਚ ਸੱਟਦੀ ਜੀ, ਅੰਮਾ ਹਵਾ ਦੇ ਪਾਇਆ ਫਨਸੇਰੀ, ਸੇਰ ਆਟਾ ਉਹਨੂੰ ਅਰਸ਼ ਅਜੀਮ ਤੋਂ ਚਾ ਜ਼ਮੀਨ 'ਤੇ ਸੱਟਦੀ ਜੀ, ਮੇਰੇ ਮਾਮ ਅਸਰ ਨੂੰ ਯਹਿਰ ਦਿੱਤੀ ਸੀ ਸਸੈਨ ਦਾ ਕੱਟਦੀ ਜੀ, ਠੂਠਾ ਭੱਜਿਆ ਨਾਲ ਤਕਦੀਰ ਯਾਰ ਹੁਣ ਘਰ ਘਮਿਆਰਾਂ ਦਾ ਦੱਸਦੀ ਜੀ, ਕੋਈ ਸਾਵੇ ਅਤੇ ਕੋਈ ਸਬਜ਼ ਕਬੂਤਰ ਕੋਈ ਚਿੱਟੇ ਬਣਸੀ ਆਏ, ਅਤੇ ਨਸਲ ਇਹਨਾਂ ਦੀ ਇੱਕੋ ਮੁਹੰਮਦ ਅੱਗੋਂ ਰੰਗ ਵਟਾਏ। ਵਾਹ, ਉੱਥੇ ਆਉਂਦਾ ਚੋਗ ਜਿਨ੍ਹਾਂ ਦੀ ਮੋਟੀ ਲਿਖ ਲਈ ਕਦੋਂ, ਚੋਗ ਜਿਨ੍ਹਾਂ ਦੀ ਮੋਤੀ ਲਿਖ ਲਈ ਕਦੋਂ ਚੁਗਦੇ ਦਾਣੇ, ਅਤੇ ਵਖਤ ਜਿਨ੍ਹਾਂ ਦੇ ਗੋਸ਼ਤ ਲਿਖਿਆ ਦਿੰਦਾ ਜ਼ੋਰ ਧਗਾਣੇ। ਵਾਹ, ਕਿਆ ਬਾਤ ਹੈ, ਚੋਗ ਜਿਨ੍ਹਾਂ ਦੀ ਮੋਟੀ ਹੋਵੇ ਕਦੋਂ ਰੱਖਦੇ ਦਾਣੇ, ਅਤੇ ਰਿਜਕ ਜਿਨ੍ਹਾਂ ਦੇ ਅੰਦਰ ਹੀ ਵੜਿਆ ਕਦੇ ਕਮਲੇ ਹੋਣ ਸਿਆਣੇ। ਆਹਾ, ਉੱਥੇ ਆਉਂਦਾ ਫਜ਼ਲ ਉਹਦੇ ਨਾਲ ਲੋਹਿਆ ਸੰਗ ਫਟਿਆਂ 'ਤੇ ਤਰਦਾ, ਚੰਗਿਆਂ ਦੇ ਲੜ ਲੱਗ ਕੇ ਕੁੱਤਾ ਜੰਨਤ ਵੜਦਾ। ਵਾਹ ਜੀ ਵਾਹ, ਕੁੱਤਾ ਕਿਵੇਂ ਜੰਨ ਚਲਿਆ ਗਿਆ? ਹਾਂਜੀ, ਉਹ ਆਂਦਾ ਖਾਨਦਾਨ ਪਕੰਬਰੀ ਗਰਕ ਹੋਇਆ, ਬੇਟਾ ਨੂੰਹ ਦਾ ਨਾਂ ਗੁਆ ਗਿਆ, ਕੁੱਤਾ ਸੁਹਾਬੇ ਤੋਫ ਦਾ ਜੀ ਦਾ ਜ਼ਿਕਰ ਕੁਰਾਨ ਵਿੱਚ ਆ ਗਿਆ, ਪਰ ਚੰਗਿਆਂ ਦੇ ਲੜ ਲੱਗ ਕੇ ਆਲਾ ਰੁਤਬਾ ਪਾ ਗਿਆ। ਸਹੀ, ਕੋਈ ਸ਼ੱਕ ਨਹੀਂ, ਅਸੀਂ ਫਿਰ ਉਮੀਦਾਂ ਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ। ਹੁਣ ਮੁਹੰਮਦ ਜਵੇਦ ਇਕਬਾਲ ਨੂੰ ਪੰਜਾਬੀ ਧਰਤੀ ਸੋਹਣੇ ਲੋਕ ਦੇ ਨਾਲ ਇਜਾਜ਼ਤ ਦਿਓ, ਨਵੇਂ ਕਿਸੇ ਬਜ਼ੁਰਗਾਂ ਦੇ ਨਾਲ ਜ਼ਰੂਰ ਮਿਲਾਂਗੇ, ਉਨੀ ਦੇਰ ਤੱਕ ਰੱਬ ਰਾਖਾ। ਸਹੀ।